हेलो फ्रेंड्स, वेलकम टू माय चैनल जिसका नाम है सिमरन पंजाबी। ये चैनल मैं खास तौर पर पंजाबी के स्टूडेंट ही बनाए जो एंटी एग्जाम की तैयारी कर रहे हैं, इस तो अलावा मास्टर ग्रेड वाले एंड नाल दे नाल जो ग्रेजुएशन एंड पोस्ट ग्रेजुएशन विच भी पंजाबी का स्टडी के मटीरियल लभ रहे हैं, उत्थे आके स्टडी कर सकते हैं। सो अपनी स्टडी जारी रखने लिए मेरे चैनल में सबसक्राइब जरूर कर लो, नाल दे नाल बेल आइकन जरूर दबा लो ताकि नोटिफिकेशन मिलती रहे। इस तो अलावा जी आई डी मेरी देख रहे हो अनअकैडमी के उपर है, अनअकैडमी के उत्ते भी मैं पढ़ा रही हाँ, जिन्होंने नहीं पता जाके देख सकते हो। फर्स्ट टाइम पंजाबी की एजुकेटर हाँ, इस तो अलावा मैं नैट क्वालिफाई हाँ, यूट्यूबर हाँ एंड नाल दे नाल टैलीग्राम के उत्ते चैनल भी है जिस असी काफ़ी ज़्यादा नोट्स प्रोवाइड किए हुए हैं एंड नाल दे नाल एम सी क्यूज उत्थे रोज़ होंगे ने, क्विज चलते हैं ताकि थोड़ी स्टडी के कोई भी रोक ना। इस तो अलावा अनअकैडमी तो तुम्हें मैं दस दिनी हाँ, तीन तरह के असं कोर्स प्रोवाइड करवाने हैं, एक बच्च आएंगे साढ़े प्लस कोर्स, सैकेंड आएंगे स्पैशल एंड थर्ड आएंगे जोड़े बारे पुराने कोर्स। प्लस कोर्स जोड़े होंगे ने पेड कोर्सेज है जो कि तुम सिक्स मंथ के, 12 मंथ के, 3 मंथ के एंड 1 मंथ के मिल जाएंगे, जिसकी तुम फीस पे करके ये कोर्सेस तुम देख सकते हो। फीस पे करने वास्ते तुम्हें ज्वाइन करना पैना है मेरे रैफर कोड के नाल, जिस 10% डिस्काउंट मिलेगा। अगर तुम 3 मंथ का कोर्स लेना चाहते हो तो भी 1 का 6 का जिन्हें मर्जी सो यूज़ कर सकते हो। तुम मेरा कोर्स देख सकते हो, बैच कोर्स भी होंगे ने क्योंकि पेपर 1 ते 2 कंबाइन कोर्स भी चलते हैं। इस तो इलावा मेरी स्पेशल क्लासेस भी होंगे ने जो कि मैं डेली लेनी हूँ सितंबर महीने तुसी देख रहे हो, रोज़ रोज़ चलदियाँ पई ने। ज़्यादातर इस विच मैं एम सी क्यूज करवानी हाँ, बट जिवें ही साड़ा पेपर खत्म होगा इस तो बाद असी जिनी भी मटीरियल होएगा डिटेल वाइज वो भी हूँ असी स्पैशल क्लासेस शुरू करांगे। एक क्लासेस फ्री होंदियां ने बट इसनों ज्वाइन करने वास्ते भी तुहानू मेरा रैफर कोड की जरूर पएगी। सो रैफर कोड के नाल ही तुसी एंट्री कर सकते हो। इस अलावा मंथली कोर्स मेरे कल्ले दे भी होंदे ने जिस विच तुसी देख सकते हो जिन्हें भी कोर्सेज है। मेरे मंथली कोर्स है जो कि प्लस के होंगे ने 3 मंथ का एक कोर्स, तो 1 मंथ कोर्स है जो कि तुम देख सकते हो अनअकैडमी के उत्ते। ज्वाइन करने वास्ते तुहानू प्लस या आइकॉनिक दे विच एक चूज करना पड़ेगा, प्रैफर कर दी हाँ प्लस के विच। तो जो भी तुम ज्वाइन करोगे तो इस तरह उत्थे मिल जाएगा जिस दे विच तुम बाद विच प्रोसीड करके फीस पे कर सकते हो। 1 मंथ का कोर्स भी है इस जिहड़ी दित्ती हुई ने, 1 मंथ की फीस हैगी ने 833 अगर 24 मंथ की ले रहे हो, 12 मंथ का, 6 का, 3rd का, 1 एंड जो तुम फीस पे करनी है नीचे इस तरह रैफर कोड तुम मंगेगा जिस विच तुम मेरा रैफर कोड सिमू 1 ऐड करके पे करना है। इस तो अलावा जरूरी नहीं होंगे कि अगर तुम मास्टर क्रिएट कर रहे हो तो उस डिफरेंट तरीके दे नाल तुम मटीरियल मिलेगा, सिंपल सारा मटीरियल इको तरीके का होंगे, बस थोड़े जे दिमाग लगाने की जरूरत होंगी है एंड तुम उतों भी पढ़ सकते हो। अज असं टॉपिक करांगे अपना अरस्तु जो कि काफ़ी ज़्यादा फेमस है, ठीक है। सो थोड़ा जहा ना मेरा अज तबीयत इन्नी ज़्यादा नहीं अच्छी हो रही, सो अगर थोड़ा जहा अबलिया जबलियाँ भी वज जाएंगी बट मैं कोशिश करा कि तुम पूरे सही तरीके का पढ़ावा। सो थोड़ा जहा पढ़ लेना, ठीक है। ओके सो कहते अरस्तु का जन्म की होया सी ईसा पूर्व 384 सतगिरा नगर मैकोदोनिया दे विच। उसका पिता कौन हैगा सी निको माखस मैकेदोनिया दे राजा अम्यूनस दा राज वैद्य सी। इहदे विच ना सारा पहलो उहनां दी जन्म दे बारे भी दस्या आया वा, ठीक है। सो थोड़ा जिहा तुहानूं उहदे विच भी पता लग जाएगा। पिता उसनूं अपने वांग इक की बणिया वेखना चाहुंदे सी, वैद, परंतु उन्हां दी मौत ने अरस्तु दे जीवन धारा नूं ही बदल के रख दिता। ते ईसा पूर्व 368 दे विच प्लेटो दे प्रसिद्ध ज्ञान पीठ विद्यापीठ अकादमी दे विच दाखल होके लगभग 20 वरे उन्हें प्लेटो तो ज्ञान हासिल करते रहे। सो प्लेटो जिहड़े सी इन्हां दे गुरु सी। प्लेटो उसकी प्रतिभा तो बहुत ही ज़्यादा प्रभावित होए तो उसनों अकैडमी का दिमाग कहा जाता से या फिर उन्होंने कहे करते से। भावे अरस्तु ने प्लेटो के अनेक सिद्धांतों का खंडन बड़ी दृढ़ता दे नाल कीता, तां भी गुरु शिष्य के संबंध जिहड़े गए अखीर तक सुखामे ही रहे। तो 348 गए नहीं 3448 ना थोड़ा जहा गलत दिता है वा। सो उन्हां दी मौत हुई सी जिस दे पिछे अरस्तु जिहड़ा गया सी एथेंस चला गया ते उत्थे उसने एक अकैडमी की एक शाखा की स्थापना जिहड़ी कर ली सी। 342 दे विच अरस्तु नूं मैकेदोनिया दे राजा फिलिप ने अपने पुत्र सिकंदर दा की कीता सी अध्यापक नियुक्त कीता सी। हुण तक उसने अपने एक सुतंत्र विद्यापीठ ल्यू के उस दी स्थापना भी कर ली सी। अरस्तु दी अध्यापन शैली जिहड़ी बड़ी विचित्र सी, वो आप की गा सी टहलदा होया की विख्यान करदा सी। ईसा पूर्व 300
23 ਦੇ ਵਿੱਚ ਸਿਕੰਦਰ ਦੀ ਮੌਤ ਹੋ ਗਈ। ਆਈ ਡੋਨਟ ਨੋ ਬਟ ਇਹ ਜਿਹੜਾ ਫੈਕਟ ਹੈਗਾ ਹੈ ਨਾ, ਮੈਂ ਜ਼ਿਆਦਾਤਰ ਪੜ੍ਹਿਆ ਉਹਨਾਂ ਦੀ ਮੌਤ ਵੈਸੇ ਬਿਮਾਰੀ ਤੋਂ ਹੋਈ ਸੀ, ਪਰ ਉਸ ਸਮੇਂ ਅਰਸਤੂ ਲਈ ਕਹਿੰਦੇ ਸੰਕਟ ਦਾ ਕਾਲ ਜਿਹੜਾ ਫਿਰ ਉਸਦਾ ਮੁੱਢ ਬੱਝਿਆ ਸੀ। ਆਈ ਡੋਨਟ ਨੋ ਪਤਾ ਨਹੀਂ ਕਿਉਂ ਉਹ ਜਿਹੜੇ ਗਏ ਸੀ ਡਰ ਕੇ ਉੱਥੋਂ ਚਲੇ ਗਏ ਸੀ, ਉਹਨਾਂ ਨੂੰ ਇਹ ਡਰ ਮਹਿਸੂਸ ਹੋਇਆ ਕਿ ਕਿਧਰ ਉਸਦਾ ਅੰਤ ਵੀ ਕੀ ਹੈਗਾ ਸੁਕਰਾਤ ਵਰਗਾ ਹੀ ਨਾ ਹੋਵੇ। ਸੋ ਉਸਨੂੰ ਇਤਨਾ ਛੱਡ ਕੇ ਦੌੜਨਾ ਪਿਆ। ਸਭ ਨੂੰ ਪਤਾ ਹੈ ਸੁਕਰਾਤ ਦੀ ਜਿਵੇਂ ਮੌਤ ਕਿਸ ਤਰ੍ਹਾਂ ਹੋਈ ਸੀ। ਸੋ ਜਾਣ ਸਮੇਂ ਉਹਨਾਂ ਦੇ ਬਹੁਤ ਸਾਰਾ ਮੈਂ ਇਤਨਾ ਇਸ ਲਈ ਛੱਡ ਕੇ ਜਾ ਰਿਹਾ ਹਾਂ ਕਿਤੇ ਇੱਥੋਂ ਦੇ ਲੋਕ ਦਰਸ਼ਨ ਵਿਰੁੱਧ ਦੂਜੀ ਵਾਰ ਅਪਰਾਧ ਨਾ ਕਰ ਬੈਠ। ਪਰ ਵਿਡੰਬਣਾ ਦੇਖੋ ਕਿ ਇਸ ਨੂੰ ਛੱਡਣ ਦੇ ਅਗਲੇ ਵਾਰ ਹੀ ਅੰਤਣੀਆਂ ਦੇ ਰੋਗ ਨਾਲ ਉਸਦੀ ਪਤਨੀ ਜਨਮ ਭੂਮੀ ਦੇ ਨੇੜੇ ਹੀ ਖਲਕੇ ਸੁਨਾਮੀ ਨਗਰ ਦੇ ਵਿੱਚ ਕੀ ਗਈ ਸੀ ਉਸਦੀ ਮੌਤ ਹੋ ਗਈ ਸੀ। ਅਰਸਤੂ ਦੇ ਵਿਅਕਤੀਤਵ ਬਾਰੇ ਬਹੁਤ ਹੀ ਘੱਟ ਤੱਥ ਮਿਲਦੇ ਨੇ। ਕੁਝ ਦੰਤ ਕਥਾਵਾਂ ਅਨੁਸਾਰ ਉਹ ਪਤਲੇ ਜਿਹੇ ਸਰੀਰ ਵਾਲਾ ਇੱਕ ਵਿਅਕਤੀ ਸੀ, ਅੱਖਾਂ ਛੁੱਟੀਆਂ ਛੋਟੀਆਂ ਤੇ ਸਿਰ ਗੰਜਾ ਸੀ, ਇਹ ਕੀ ਗਾ ਸੀ ਬੋਲਣ ਸਮੇਂ ਉਹ ਸ਼ਾਇਦ ਕੀ ਗਾ ਸੀ ਕੁਛ ਤਤਲਾਂਦਾ ਵੀ ਸੀ। ਆਰਥਿਕ ਦ੍ਰਿਸ਼ਟੀ ਤੋਂ ਉਸਦਾ ਜੀਵਨ ਬਿਲਕੁਲ ਕੀ ਗਾ ਸੀ ਸੁਖੀ ਸੀ, ਤੇ ਉਸ ਨੂੰ ਸੁੰਦਰ ਪੋਸ਼ਾਕ ਤੇ ਗਹਿਣੇ ਪਾਉਣ ਦਾ ਵੀ ਕੀ ਗਾ ਸੀ ਸ਼ੌਕ ਸੀ। ਦਾਰਸ਼ਨਿਕਾਂ ਦੇ ਵਿਰੋਧੀ ਕੁਝ ਇਤਿਹਾਸਕਾਰਾਂ ਨੇ ਉਸ ਨੂੰ ਜਨਾਨਣੇ ਤੇ ਵਿਲਾਸੀ ਰੂਪ ਦੇ ਵਿੱਚ ਕੀ ਗਾ ਸੀ ਪੇਸ਼ ਕੀਤਾ ਹੈ। ਜੀਵਨ ਵਿੱਚ ਸਰਪ੍ਰਸਤਾ ਤੇ ਸਮਰੱਥ ਮਿੱਤਰਾਂ ਦੀ ਲਗਾਤਾਰ ਓਟ ਕਾਰਨ ਉਹ ਕੁਝ ਕੀ ਗਾ ਸੀ ਡਰਪੋਕ ਤੇ ਪਲਾਇਨਸ਼ੀਲ ਜ਼ਰੂਰ ਹੋ ਗਿਆ ਸੀ, ਤੇ ਤਾਂ ਵੀ ਉਸਦਾ ਦਿਲ ਕੀ ਗਾ ਸੀ ਮਨੁੱਖੀ ਗੁਣਾਂ ਦੇ ਨਾਲ ਓਤ ਪੋਤ ਸੀ। ਉਸਦੀ ਪ੍ਰਤਿਭਾ ਜਿਹੜੀ ਗੀ ਸੀ ਉਹ ਬਹੁਮੁਖੀ ਸੀ। ਗਿਆਨ ਵਿਗਿਆਨ ਦਾ ਕੋਈ ਵੀ ਖੇਤਰ ਅਜਿਹਾ ਨਹੀਂ ਸੀ ਜਿੱਥੇ ਉਸਦੀ ਪ੍ਰਤਿਭਾ ਨੇ ਪ੍ਰਵੇਸ਼ ਨਾ ਕੀਤਾ ਹੋਵੇ। ਕਿਹਾ ਜਾਂਦਾ ਹੈ ਕਿ ਆਪਣੀ 62 ਵਰੇ ਦੀ ਉਮਰ ਵਿੱਚ ਲਗਭਗ ਉਸਨੇ 400 ਗ੍ਰੰਥਾਂ ਦੀ ਸਥਾਪਨਾ ਜਿਹੜੀ ਜਾਂ ਫਿਰ ਰਚਨਾ ਕੀਤੀ ਸੀ। ਵਿਸ਼ੇ ਜਿਹੜੇ ਹੈਗੇ ਸੀ ਉਹਨਾਂ ਦੇ ਤਰਕ ਸ਼ਾਸਤਰ ਆਦਿ, ਭੌਤਿਕ ਸ਼ਾਸਤਰ, ਮਨੋਵਿਗਿਆਨ, ਭੌਤਿਕ ਵਿਗਿਆਨ, ਰਾਜਨੀਤੀ ਸ਼ਾਸਤਰ, ਆਚਾਰ ਸ਼ਾਸਤਰ, ਸਾਹਿਤ ਸ਼ਾਸਤਰ ਤੇ ਭਾਸ਼ਾ ਸ਼ਾਸਤਰ ਆਦਿ ਸਨ। ਕਾਵਿ ਸ਼ਾਸਤਰ ਜਿਹੜਾ ਹੈਗਾ ਸੀ ਵਿੱਚ ਉਸਨੇ ਕਾਵਿ ਦੇ ਮੌਲਿਕ ਸਿਧਾਂਤਾਂ ਦੀ ਕੀ ਕੀਤੀ ਸੀ ਇੱਕ ਹਿਸਾਬ ਦੀ ਸਥਾਪਨਾ ਉਹਨੇ ਕੀਤੀ ਸੀ। ਜਸਟ 2 ਸੈਕਿੰਡ ਦੇ ਵਿੱਚ ਮੈਂ ਆਈ। ਸੋਰੀ ਮੈਨੂੰ ਇਸ ਤਰ੍ਹਾਂ ਛੱਡ ਕੇ ਨਹੀਂ ਜਾਣਾ ਚਾਹੁੰਦਾ, ਬਟ ਸੋਰੀ। ਓਕੇ, ਸੋ ਹੁਣ ਨੈਕਸਟ ਦੇਖੋ ਅਰਸਤੂ ਦੇ ਕਾਵਿ ਸਿਧਾਂਤ ਦੇ ਬਾਰੇ ਹੁਣ ਗੱਲ ਕਰਦੇ ਹਾਂ। ਮੋਸਟ ਫੇਮਸ ਉਹਨਾਂ ਦਾ ਜਿਹੜਾ ਸਾਡੇ ਕੋਲ ਮਿਲਦੇ ਹੈਗੇ ਨੇ, ਸਭ ਤੋਂ ਪਹਿਲਾਂ ਇਹਨਾਂ ਦੀ ਪਰਿਭਾਸ਼ਾ ਵਗੈਰਾ ਬਾਰੇ ਜਾਣਨਾ ਬਹੁਤ ਜ਼ਰੂਰੀ ਹੈ, ਕਿਉਂਕਿ ਇਸਦੇ ਵਿੱਚ ਨਾ ਬਹੁਤ ਜ਼ਿਆਦਾ ਜਿਹੜੇ ਸਟੂਡੈਂਟ ਹੈਗੇ ਨੇ ਉਹਨਾਂ ਨੂੰ ਕਨਫਿਊਜ਼ਨ ਜ਼ਰੂਰ ਹੁੰਦੀ ਹੈ। ਅਰਸਤੂ ਨੇ ਕਾਵਿ ਦੀ ਪਰਿਭਾਸ਼ਾ ਕਰਨ ਨਾਲੋਂ ਉਸ ਦੀ ਵਿਚੇਚਨਾ ਵੱਲ ਬਹੁਤ ਧਿਆਨ ਜਿਹੜਾ ਦਿੱਤਾ ਹੈ। ਕਾਵਿ ਸ਼ਾਸਤਰ ਦੇ ਆਰੰਭ ਵਿੱਚ ਹੀ ਉਸਨੇ ਸਪਸ਼ਟ ਕਰ ਦਿੱਤਾ ਸੀ ਕਿ ਕਾਵਿ ਜਿਹੜੀ ਹੈਗੀ ਆ ਸਾਡੇ ਕੋਲ ਇੱਕ ਕਲਾ ਹੈ, ਤੇ ਚਿੱਤਰਕਾਰ ਜਾਂ ਕਿਸੇ ਹੋਰ ਕਲਾਕਾਰ ਵਾਂਗ ਕਵੀ ਇੱਕ ਕੀ ਗਵਾ ਅਨੁਕਰਤਾ ਹੈ। ਅਰਸਤੂ ਨੇ ਮਾਧਿਅਮ ਦੇ ਆਧਾਰ ਤੇ ਕਲਾ ਦਾ ਭੇਦ ਕਰਦੇ ਹੋਏ ਭਾਸ਼ਾ ਨੂੰ ਕਾਵਿ ਦਾ ਇੱਕ ਮਾਧਿਅਮ ਮੰਨਿਆ ਹੈ। ਮਤਲਬ ਕੀ ਕੀ ਸੀ, ਕਵਿਤਾ ਦਾ ਇੱਕ ਮਾਧਿਅਮ ਕੀ ਹੋ ਗਿਆ ਸਾਡੇ ਕੋਲ ਭਾਸ਼ਾ, ਜਿਸ ਦੇ ਜ਼ਰੀਏ ਕੀ ਗਵਾ ਕਲਾਕਾਰ ਅਨੁਕਰਤਾ ਜਿਸਨੂੰ ਉਹਨੇ ਕਿਹਾ ਗਵਾ ਉਹ ਕੀ ਕਰਦਾ ਗਵਾ ਸਾਨੂੰ ਸ਼ਬਦਾਂ ਜਾਂ ਮਾਧਿਅਮ ਦੇ ਥਰੂ ਕੁਛ ਨਾ ਕੁਛ ਪੜ੍ਹਨ ਨੂੰ ਜ਼ਰੂਰ ਸਾਨੂੰ ਇੱਕ ਵਧੀਆ ਤਰੀਕੇ ਦਾ ਮਿਲਦਾ ਹੈ। ਉਸ ਅਨੁਸਾਰ ਭਾਸ਼ਾ ਦੇ ਦੋ ਮੋਟੇ ਭੇਦ ਹਨ, ਇੱਕ ਕਹਿੰਦਾ ਸਾਡੇ ਕੋਲ ਗਦ ਤੇ ਪਦ ਭਾਸ਼ਾ ਦੇ ਬਾਰੇ ਗਿਆ ਹੁੰਦੇ ਨੇ। ਉਸ ਅਨੁਸਾਰ ਪਦ ਜਾਂ ਛੰਦ ਕਾਵਿ ਦਾ ਇੱਕ ਲਾਜ਼ਮੀ ਮਾਧਿਅਮ ਨਹੀਂ ਹੈ। ਹੁਣ ਪਦ ਜਿਹੜਾ ਹੈਗਾ ਹੈ, ਅਗਰ ਕਹਿੰਦੇ ਨੇ ਕਿ ਇਹ ਜਿਹੜੀ ਚੀਜ਼ ਹੈ ਅਗਰ ਕਵਿਤਾ ਦੇ ਲਈ ਮਾਧਿਅਮ ਹੈ ਇੱਕ ਇੰਪੋਰਟੈਂਟ, ਤਾਂ ਉਹਨਾਂ ਨੇ ਇਹ ਨਹੀਂ ਮੰਨਿਆ ਹੈ। ਕਹਿੰਦੇ ਕਾਵਿ ਰਚਨਾ ਗਦ ਤੇ ਪਦ ਦੋਹਾਂ ਦੇ ਵਿੱਚ ਹੋ ਸਕਦੀ ਹੈ। ਪੁਆਇੰਟ ਨੋਟਡ, ਅਰਸਤੂ ਨੇ ਇਹ ਚੀਜ਼ ਕਹੀ ਸੀ ਕਿ ਕਾਵਿ ਜਿਹੜੀ ਰਚਨਾ ਹੈ ਉਹ ਕਵਿਤਾ ਗਦ ਤੇ ਪਦ ਦੋਨਾਂ ਦੇ ਵਿੱਚ ਰਚੀ ਜਾ ਸਕਦੀ ਹੈ। ਉਹ ਵੀ ਕਹਿੰਦਾ ਹੈ ਕਿ ਕੇਵਲ ਛੰਦ ਦੇ ਕਾਰਨ ਕੋਈ ਕਿਰਤ ਕਾਵ ਨਹੀਂ ਹੋ ਸਕਦੀ। ਮੀਨਸ ਅਗਰ ਉਸਦੇ ਵਿੱਚ ਅਸੀਂ ਛੰਦ ਯੂਜ ਕੀਤੇ ਨੇ ਦੈਨ ਉਹ ਇੱਕ ਰਚਨਾ ਅਗਰ ਕਾਵ ਹੋ ਗਿਆ ਦੈਨ ਨਹੀਂ, ਇਹ ਚੀਜ਼ ਬਿਲਕੁਲ ਵੀ ਨਹੀਂ ਹੋ ਸਕਦੀ। ਕਾਵਿ ਸ਼ਾਸਤਰ ਵਿੱਚ ਕਾਵਿ ਸੰਬੰਧੀ ਥਾਂ ਪੁਰ ਥਾਂ ਖਿਲਰੀਆਂ ਅਰਸਤੂ ਦੀਆਂ ਉਕਤੀਆਂ ਦੇ ਵਰਗੀਕਰਨ ਉਪਰੰਤ ਅਸੀਂ ਕਾਵਿ ਸੰਬੰਧੀ ਉਸਦੀ ਪਰਿਭਾਸ਼ਾ ਤਿਆਰ ਕਰ ਸਕਦੇ ਹਾਂ। ਸੋ ਇਹਨੇ ਚੀਜ਼ਾਂ ਦੇ ਮੁਤਾਬਕ ਉਹਨਾਂ ਨੇ ਜਿਹੜੀ ਸਾਨੂੰ ਪਰਿਭਾਸ਼ਾ ਦਿੱਤੀ ਗਈ ਹੈ ਉਸਦੇ ਮੁਤਾਬਕ ਕਾਵਿ ਭਾਸ਼ਾ ਦੇ ਮਾਧਿਅਮ ਨਾਲ ਕੋਈ ਵੀ ਹੋ ਸਕਦਾ ਹੈ ਪ੍ਰਕਿਰਤੀ ਦਾ ਅਨੁਕਰਨ ਹੈ, ਤੇ ਇਸੇ ਉਕਤੀ ਨੂੰ ਅਸੀਂ ਆਧੁਨਿਕ ਸ਼ਬਦਾਵਲੀ ਵਿੱਚ ਵੀ ਇਸ ਤਰ੍ਹਾਂ ਲਿਖ ਸਕਦੇ ਹਾਂ ਕਿ ਕਾਵਿ ਭਾਸ਼ਾ ਦੇ ਮਾਧਿਅਮ ਨਾਲ ਅਨੁਭੂਤੀ ਤੇ ਕਲਪਨਾ ਦੁਆਰਾ ਜੀਵਨ ਦੀ ਪੁਨਰ ਸਿਰਜਣਾ ਹੈ। ਮਤਲਬ ਕਿ ਕਾਵਿ ਭਾਸ਼ਾ ਜਿਹੜੀ ਹੈਗੀ ਹੈ ਜਾਂ ਅਸੀਂ ਕਾਵਿ ਭਾਸ਼ਾ ਦਾ ਮਤਲਬ ਇਹ ਨਹੀਂ ਗਾ ਕਿ ਇਸਦੇ ਵਿੱਚ ਅਸੀਂ ਕਵਿਤਾ ਨੂੰ ਹੀ ਐਡ ਕਰਾਂਗੇ, ਦੋਨਾਂ ਨੂੰ ਅਸੀਂ ਐਡ ਕਰ ਸਕਦਾ ਗਦ ਤੇ ਪਦ।
ਕਹਿੰਦੇ ਉਹਨਾਂ ਦੇ ਮਾਧਿਅਮ ਦੇ ਨਾਲ ਕੀ ਗਵਾ ਅਸੀਂ ਜੀਵਨ ਦੀ ਪੁਨਰ ਸਿਰਜਣਾ ਕਰ ਸਕਦੇ ਆ ਕਲਪਨਾ ਤੇ ਅਨੁਭੂਤੀ ਦੇ ਦੁਆਰਾ। ਸੋ ਇੱਕ ਹਿਸਾਬ ਦੇ ਨਾਲ ਉਹਨਾਂ ਨੇ ਇੱਥੋਂ ਤੱਕ ਸਾਨੂੰ ਪਤਾ ਲੱਗਿਆ ਕਿ ਕਵਿਤਾ ਦੇ ਵਿੱਚ ਉਹਨਾਂ ਨੇ ਇਹ ਵਿਚਾਰ ਦਿੱਤੇ ਸੀ ਕਿ ਅਗਰ ਕਵਿਤਾ ਦੇ ਵਿੱਚ ਛੰਦ ਹੈ ਮੀਨਸ ਉਹ ਰਚਨਾ ਅਸੀਂ ਕਾਵਿ ਨਹੀਂ ਕਹਿ ਸਕਦੇ, ਕਾਵਿ ਜਿਹੜਾ ਹੈਗਾ ਵਾ ਗਦ ਤੇ ਪਦ ਦੋਹਾਂ ਦੇ ਵਿੱਚ ਰਚਿਆ ਜਾ ਸਕਦਾ ਹੈ। ਅਨੁਕਰਨ ਸਿਧਾਂਤ ਹੁਣ ਉਹਨਾਂ ਦੇ ਬਾਰੇ ਸਾਨੂੰ ਇਹ ਜਿਹੜਾ ਹੈਗਾ ਸੀ ਕਿਹਨੇ ਦਿੱਤਾ ਸੀ, ਸਭ ਤੋਂ ਪਹਿਲਾਂ ਪਲੈਟੋ ਨੇ ਇਸ ਦੇ ਬਾਰੇ ਥੋੜ੍ਹੀ ਬਹੁਤੀ ਜਾਣਕਾਰੀ ਦਿੱਤੀ ਸੀ, ਬਟ ਅਗਰ ਇਹ ਕਿਸੇ ਨੇ ਡਿਟੇਲ ਵਾਈਜ਼ ਦੇ ਵਿੱਚ ਲੈ ਕੇ ਗਏ ਤਾਂ ਇਹ ਹੈਗੇ ਸੀ। ਅਸਤੋ ਅਨੁਕਰਨ ਜਿਹੜਾ ਹੈਗਾ ਵਾ ਯੂਨਾਨ ਸ਼ਬਦ ਮਿਮੇਜ਼ਿਸ ਦੇ ਜਿਹੜੇ ਹੈਗੇ ਨੇ ਸਮਾਨਾਰਥੀ ਰੂਪ ਦੇ ਵਿੱਚ ਵਰਤਿਆ ਜਾਂਦਾ ਹੈ। ਯੂਨਾਨੀ ਸਾਹਿਤ ਵਿੱਚ ਇਹ ਸੰਕਲਪ ਅਰਸਤੂ ਤੋਂ ਪਹਿਲਾਂ ਕਿਹਨੇ ਵਰਤਿਆ ਸੀ, ਪਲੈਟੋ ਨੇ, ਤੇ ਇਸੇ ਆਧਾਰ ਤੇ ਉਸਨੇ ਕਲਪਨਾਤਮਕ ਸਾਹਿਤ ਦੀ ਬੜੀ ਸਖਤ ਆਲੋਚਨਾ ਕੀਤੀ ਸੀ। ਉਸਦਾ ਇਲਜ਼ਾਮ ਕੀ ਹੈਗਾ ਸੀ ਕਿ ਭੌਤਿਕ ਜਗਤ ਜੋ ਕਿ ਪਦਾਰਥ ਜਗਤ ਜੋ ਅਸੀਂ ਦੇਖ ਰਹੇ ਹਾਂ ਆਪ ਹੀ ਸੱਤ ਦੀ ਇੱਕ ਅਨੁਕ੍ਰਿਤੀ ਹੈ, ਨਕਲ ਹੈ ਸਕਦੀ ਹੈ, ਤਾਂ ਉਸ ਅਨੁਕ੍ਰਿਤੀ ਦੀ ਇੱਕ ਵਾਰ ਫਿਰ ਕਵੀ ਕੀ ਕਰਦਾ ਹੈਗਾ ਵਾ ਅਨੁਕ੍ਰਿਤੀ ਕਰਦਾ ਹੈ। ਇਸ ਲਈ ਅਨੁਕਰਨ ਦਾ ਅਨੁਕਰਨ ਹੋਣ ਕਾਰਨ ਸਾਹਿਤ ਕੀ ਹੈਗਾ ਵਾ ਤਿਆਗਣ ਯੋਗ ਹੈ, ਮਤਲਬ ਇਹ ਅੱਛਾ ਨਹੀਂ ਹੈ। ਭਾਵੇਂ ਅਰਸਤੂ ਨੇ ਵੱਖ ਵੱਖ ਟੀਕਾਕਾਰ ਤੇ ਵਿਆਖਿਆਤਮਾ ਜਿਹੜੇ ਹੈਗੇ ਨੇ ਅਨੁਕਰਨ ਸੰਕਲਪ ਦੀ ਵਿਆਖਿਆ ਆਪਣੇ ਆਪਣੇ ਢੰਗ ਦੇ ਨਾਲ ਕਰਦੇ ਨੇ, ਪਰ ਤਾਂ ਵੀ ਇਸ ਗੱਲ ਉੱਤੇ ਸਾਰੇ ਇੱਕ ਮਤ ਹਨ ਕਿ ਅਰਸਤੂ ਨੇ ਅਨੁਕਰਨ ਸ਼ਬਦ ਦਾ ਜਿਹੜਾ ਪ੍ਰਯੋਗ ਹੈ ਪਲੈਟੋ ਵਾਂਗ ਸਥੂਲ ਦੇ ਇਨ ਬਿਨ ਉਤਾਰੇ ਦੇ ਅਰਥਾਂ ਦੇ ਵਿੱਚ ਨਹੀਂ ਕੀਤਾ ਹੈ ਕਿ ਜੋ ਚੀਜ਼ ਹੈ ਉਸਦਾ ਇਨ ਬਿਨ ਉਤਾਰਾ ਉਸਨੇ ਇਸ ਰੂਪ ਦੇ ਵਿੱਚ ਨਹੀਂ ਕੀਤਾ ਹੈ ਜਿਵੇਂ ਪਲੈਟੋ ਨੇ ਕੀਤਾ ਸੀ। ਬੁੱਚਰ ਅਨੁਸਾਰ ਅਰਸਤੂ ਦੇ ਅਨੁਕਰਨ ਸ਼ਬਦ ਦਾ ਅਰਥ ਹੈਗਾ ਹੈ ਸਾਦ੍ਰਿਸ਼ ਵਿਧਾਨ ਜਾਂ ਮੂਲ ਦਾ ਪੁਨਰ ਉਤਪਾਦਨ ਸੰਕੇਤਿਕ ਉਲੇਖਣ ਨਹੀਂ, ਮਤਲਬ ਜੋ ਦਿਸਦਾ ਪਿਆ ਹੈ ਉਸ ਦਾ ਪੁਨਰ ਉਤਪਾਦਨ ਕਰਨਾ, ਮਤਲਬ ਫਿਰ ਉਸਨੂੰ ਅਸੀਂ ਦਿਖਾਉਣਾ, ਜਿਵੇਂ ਕਹਿੰਦੇ ਨਾ ਕਿ ਇੱਕ ਚੀਜ਼ ਹੈ ਉਸ ਜਿਵੇਂ ਪ੍ਰਕਿਰਤੀ ਹੈ ਅਨੁਕਰਨ ਹੈ ਨਕਲ ਨੂੰ ਅਸੀਂ ਫਿਰ ਦਿਖਾਉਣਾ ਉਸ ਦਾ ਸਾਕੇਤਿਕ ਉਲੇਖਣ ਨਹੀਂ ਕਰਨਾ, ਮਤਲਬ ਸੰਕੇਤਾਂ ਦੇ ਵਿੱਚ ਉਲੇਖ ਨਹੀਂ ਕਰਨਾ, ਜੋ ਚੀਜ਼ ਦਿਸਦੀ ਪਈ ਹੈ ਉਸ ਦਾ ਫੇਰ ਕੀ ਕਰਨੀ ਹੈ ਨਕਲ ਕਰਨੀ ਹੈ। ਕੋਈ ਕਲਾਕ੍ਰਿਤ ਮੂਲ ਵਸਤ ਯਾਨੀ ਕਿ ਜਿਹੜੀ ਮੇਨ ਵਸਤੂ ਜਿਸਨੂੰ ਅਸੀਂ ਕਹਿ ਦਿੱਤਾ ਮੂਲ ਵਸਤ ਦਾ ਪੁਨਰ ਉਤਪਾਦਨ ਜਿਹੋ ਜਿਹਾ ਉਹ ਹੈ ਉਹੋ ਜਿਹਾ ਉਹ ਨਹੀਂ ਕਰਦੀ ਜਿਵੇਂ ਉਹ ਇੰਦਰੀਆਂ ਨੂੰ ਪ੍ਰਤੀਤ ਹੁੰਦੀ ਹੈ ਉਹੋ ਜਿਹਾ ਕਰਦੀ ਹੈ, ਮਤਲਬ ਜੋ ਚੀਜ਼ ਰੀਅਲ ਹੈ ਉਸਨੂੰ ਰੀਅਲ ਦੇ ਵਿੱਚ ਅਸੀਂ ਨਹੀਂ ਦਿਖਾਵਾਂਗੇ, ਜਿਸ ਤਰ੍ਹਾਂ ਸਾਡੀ ਇੰਦਰੀਆਂ ਉਸਨੂੰ ਦੇਖਦੀ ਪਈਆਂ ਨੇ ਉਸਨੂੰ ਅਸੀਂ ਉਸੇ ਰੂਪ ਦੇ ਵਿੱਚ ਹੀ ਬਿਆਨ ਕਰਾਂਗੇ। ਪ੍ਰੋਫੈਸਰ ਗਿਲਬਰਟ ਮਰੇ ਨੇ ਯੂਨਾਨੀ ਸ਼ਬਦ ਪੋਇਤੇਸ ਯਾਨੀ ਕਿ ਕਰਤਾ ਰਚਨਹਾਰ ਨੂੰ ਆਧਾਰ ਮੰਨ ਕੇ ਅਨੁਕਰਨ ਦੀ ਵਿਉਤਪਤੀ ਮੂਲਕ ਵਿਆਖਿਆ ਕੀਤੀ ਹੈ। ਉਸ ਅਨੁਸਾਰ ਜੇ ਇਹ ਦੇਖ ਕੇ ਅਚਰਜ ਹੋਵੇ ਕਿ ਅਰਸਤੂ ਤੇ ਉਸ ਤੋਂ ਪਹਿਲਾਂ ਪਲੈਟੋ ਨੂੰ ਕਲਾ ਦੇ ਸੰਬੰਧ ਵਿੱਚ ਅਨੁਕਰਨ ਸਿਧਾਂਤ ਦਾ ਇੰਨਾ ਮੋਹ ਕਿਉਂ ਸੀ, ਤਾਂ ਸਾਨੂੰ ਇਸ ਤੱਥ ਤੋਂ ਸਹਾਇਤਾ ਮਿਲ ਸਕਦੀ ਹੈ ਕਿ ਜਨ ਸਧਾਰਨ ਦੀ ਭਾਸ਼ਾ ਵਿੱਚ ਕਲਾ ਵਾਸਤੇ ਰਚਨਾ ਜਾਂ ਕਰਨ ਸ਼ਬਦ ਦੀ ਵਰਤੋਂ ਹੁੰਦੀ ਹੈ। ਯਾਨੀ ਕਿ ਆਮ ਨੋਰਮਲ ਅਗਰ ਗੱਲ ਦੇ ਵਿੱਚ ਉਹਨਾਂ ਨੇ ਕਿਹਾ ਹੈਗਾ ਵਾ ਕਿ ਅਸੀਂ ਦੇਖੀਏ ਕਿ ਅਨੁਕਰਨ ਤੇ ਅਰਸਤੂ ਤੇ ਪਲੈਟੋ ਨੂੰ ਅਨੁਕਰਨ ਦੇ ਨਾਲ ਇੰਨਾ ਜ਼ਿਆਦਾ ਪਿਆਰ ਕਿਉਂ ਸੀ, ਤਾਂ ਕਹਿੰਦੇ ਅਸੀਂ ਇਸ ਚੀਜ਼ ਤੋਂ ਉਦਾਹਰਣ ਮੰਨ ਸਕਦੇ ਹਾਂ ਕਿ ਜਿਹੜਾ ਜਨ ਸਧਾਰਨ ਆਮ ਲੋਕ ਜਿਹੜੇ ਹੈਗੇ ਸੀ ਉਹਨਾਂ ਦੀ ਭਾਸ਼ਾ ਦੇ ਵਿੱਚ ਅਗਰ ਕਲਾ ਵਾਸਤੇ ਰਚਨਾ ਜਾਂ ਕਰਨ ਸ਼ਬਦ ਦੀ ਵਰਤੋਂ ਹੁੰਦੀ ਸੀ, ਜਦੋਂ ਕਿ ਸਪਸ਼ਟ ਹੈ ਕਿ ਉਹ ਅਸਲ ਅਰਥ ਵਿੱਚ ਰਚਨਾ ਨਹੀਂ ਸੀ, ਮਤਲਬ ਜੇਕਰ ਅਸੀਂ ਕਲਾ ਦੇ ਵਾਸਤੇ ਰਚਨਾ ਸ਼ਬਦ ਯੂਜ ਕਰਦੇ ਪਏ ਹਾਂ ਦੈਨ ਮੀਨਸ ਇਹ ਹੈਗਾ ਕਿ ਉਹ ਉਸਦਾ ਅਸਲ ਜਿਹੜਾ ਮੀਨਿੰਗ ਨਹੀਂ ਸੀ। ਟਰਾਏ ਪਤਨ ਦੇ ਕਰਤਾ ਜਾਂ ਰਚਨਹਾਰ ਨੇ ਅਸਲ ਟਰਾਏ ਪਤਨ ਦੀ ਰਚਨਾ ਤਾਂ ਨਹੀਂ ਕੀਤੀ ਸੀ, ਉਸ ਨੇ ਤਾਂ ਅਨੁਕ੍ਰਿਤ ਟਰਾਏ ਪਤਨ ਦੀ ਰਚਨਾ ਕੀਤੀ ਸੀ। ਮੀਨਸ ਸਾਰਿਆਂ ਨੇ ਇਹ ਚੀਜ਼ ਦੱਸੀ ਹੈ ਕਿ ਜੋ ਦਿਸਦਾ ਪਿਆ ਹੈ ਅਗਰ ਉਹ ਰੀਅਲ ਦੇ ਵਿੱਚ ਦਿਖਾਇਆ ਗਿਆ ਹੈ ਦੈਨ ਨਹੀਂ ਉਹ ਉਸਦੀ ਨਕਲ ਹੋਏਗੀ। ਜਿਵੇਂ ਹੁਣ ਉਹਨਾਂ ਨੇ ਕਰਤਾ ਜਾਂ ਰਚਨਾ ਸ਼ਬਦ ਦੀ ਜੇਕਰ ਕਹਿੰਦੇ ਅਸਲੀ ਅਰਥ ਤੁਹਾਨੂੰ ਇਹ ਦੱਸੇ ਨੇ ਦੈਨ ਉਹ ਉਸਦੇ ਅਸਲੀ ਅਰਥ ਨਹੀਂ ਹੈ, ਅਸਲੀ ਅਰਥ ਕੁਛ ਹੋਰ ਹੈ। ਸੋ ਮੈਂ ਲੱਗੀ ਇਸ ਚੀਜ਼ ਦੀ ਤੁਹਾਨੂੰ। ਸੋ ਅਗਰ ਟਰਾਏ ਪਤਨ ਦੀ ਰਚਨਾ ਉਹਨਾਂ ਨੇ ਕੀਤੀ ਸੀ ਜੋ ਉਹਨਾਂ ਨੇ ਦਿਖਾਇਆ ਉਹ ਰੀਅਲ ਦੇ ਵਿੱਚ ਉਹ ਚੀਜ਼ ਨਹੀਂ ਸੀ, ਉਹ ਕੁਛ ਹੋਰ ਹੀ ਸੀ। ਹੁਣ ਦੇਖੋ ਜਿਵੇਂ ਕਹਿ ਦਿੰਦੇ ਨਾ ਕਿ ਸਾਨੂੰ ਝੂਠ ਦੇ ਵਿੱਚ ਰੱਖਿਆ ਜਾਂਦਾ ਹੈਗਾ ਵਾ, ਸੋ ਉਹ ਚੀਜ਼ ਇਸ ਦੇ ਵਿੱਚ ਆ ਜਾਂਦੀ ਹੈ। ਇਹਨਾਂ ਟੀਕਾਕਾਰਾਂ ਤੋਂ ਬਿਨਾਂ ਹੋਰ ਸਮੀਖਿਆਕਾਰਾਂ ਨੇ ਵੀ ਅਨੁਕਰਨ ਦੀਆਂ ਲਾਪਾਂ ਇਹੋ ਜਿਹੀਆਂ ਹੀ ਵਿਆਖਿਆਵਾਂ ਪੇਸ਼ ਕੀਤੀਆਂ ਸੀ। ਐਕਟਿਸ
एटकिंस अनुसार अनुकरण सृजनात्मक जीवन की क्रिया का ही क्रिया इनका दूजा नाम है। स्टॉक जेम्स ने भी अनुकरण जीवन की कल्पनात्मक मुड़ उसारी है। सो इन्होंने अपनी जड़ियाँ इस बारे की गई ने थोड़े थोड़े अपने एक तरीके दे नाल एक कथन जड़े जरूर दिते ने। अनुकरण के विषय को स्पष्ट करते हुए अरस्तू लिखता है कि अनुकरण के विषय कार्य में रुझे व्यक्ति होंगे ने। इस तो स्पष्ट हैगा है कि उसके इस सिद्धांत का विचेचन अनुगम विधि उपर टिकया होया है। अर्थात उसने अपने युग में प्राप्त साहित के आधार पर अपने सिद्धांतों की स्थापना की है। मतलब जो उसके युग के हो रहा है उसने सिर्फ उस चीज़ को आधार बना के अपने विचार दिते से अपने सिद्धांत स्थापित किए। उसने सामने होमर के महाकाव्य के सोफोक्लस वर्गे दुखांतकारा दी रचनावां मौजूद सी जो कि उस समय के काल के उसको मिलदियां पई। नाटक निश्चय ही अनुकरण मूलक कला है। मतलब नाटक वह चीज़ होंगी ना कि जो चीज़ दिखती पे उसको असं स्टेज के उत्ते अनुकरण उसका हो रहा है उसकी देखते पे उसको कोई पेश करता हो रहा है। महाकाव्य विच भी घटनावां का सृजनात्मक अर्थां विच ही अनुकरण हुंदा है। महाकाव्य विच किते जाण वाले अनुकरण संबंधी अपने विचार व्यक्त करते हुए अरस्तु लिखता है कि कवि जा तो बिरतांत राही अनुकरण करना है। मतलब डिटेल्स के बिरतांत होंगे ना कथा नु पूरे एक्सप्लेन तरीके नाल दसना। सो चीज़ कहते हैं कि बिरतांत राही अनुकरण कर सकता है अते इस स्थिति में चाहे होमर वांग कोई होर व्यक्तित्व धारण करता है जां अपने निजी रूप दे विच बोल सकता है जां सारे पात्र है जे वाले जा सारे पात्रां नु साडे सामने जिंदा जागदा तुरदा फिरदा पेश कर सकता है। कि जेकर उन्हें आम नॉर्मल तौर पर अगर कह सकते कि असी कोई एहो जी चीज़ दिखानी है स्टेज के उत्ते तो की कर सकता है कि जां तां उह कोई व्यक्तित्व धारण कर सकता है या तो खुद गल्लां राही वह दस सकता है किसी चीज़ नूं या फिर वह पात्र साढ़े सामने लैके आ सकता है जो कि जो दिखाना चाहते हैं उन्होंने थ्रू असी देख सकते हाँ तुरदे फिरदे रूप दे विच। इस प्रकार जिवें असी आरंभ विच कह रहे हाँ कि कलात्मक अनुकृति का निखेड़ा करन वाले इहो जिहे तीन तत् हन माध्यम विशा ते रीति। सो यह उन्होंने अनुकरण के बारे सिंपल जी गल की सी कि अनुकरण का मतलब होंगे दिसते संसार की नकल तो उसनू ही की गवा असी अपने साहित्य विच नकल करते हाँ। ज़्यादातर उन्होंने इतने पहलो कविता के बारे पहलों विचार दसे से पहलों हूँ इतने नाटक के बारे उन्होंने दसिया है कि नाटक के असी ज़्यादातर इन चीज़ों देख सकते हैं जो कि स्टेज के उत्ते वापर रही हैं तो ये पात्र हो सकते हैं या तो फिर वह किसी व्यक्तित्व को धारण कर सकते हैं या तो फिर जो खुद होंगे नाटक रचने वाला वह अपने शब्दों के थ्रू जो चीज़ पेश करना चाहता है उसनों पेश करता है। फिर उस दे विच उन्होंने महाकाव्य के बारे भी इतने गल की है। तीन तत्व उन्होंने इतने या फिर उत्पादन उन्होंने दसे ने माध्यम विशा ते रीति। हुण देखो काव्य का प्रयोजन की गया इस बारे भी गल की है सिक्ख्या ते आनंद। काव्य का प्रयोजन स्पष्ट करते हुए अर्थ तो लिखता है कि अपनी मूल्य अवस्था में मनुख सब कुछ अनुकरण राही ही सीखता है। अनुकृत अवस्था तो आनंद भी घट सर्वव्यापी नहीं होंगे। अनुभव इसका प्रमाण है। जिन्हों अवस्था के प्रतख दर्शन तो सू कलेष होंगे है उन्होंने इन बिन उतारे वेख के सू आनंद प्राप्त होंगे जिमें कि किसी अत्यंत कृदिष्ट जड़ा है वा कृनिष्ट। हूँ देखो इतने सिंपल जी गल है कि जिमें हूँ कोई लड़ाई होती है ठीक है तो जिमें हुण तुसीं फिल्मां दे बारे ही देख लो कि कई फिल्मां जिहड़ियां रियल बेसिस हुंदियां ने ठीक है और रियलिटी दे विच वो चीज़ ना बड़ी अजीब लगती है बड़ी घिनौनी जी लगती है सिंपल जी हुंदी है जां फिर जिवें हुण फॉर एग्जाम्पल उरी फिल्म तुसीं सारे देखी होएगी। सो वो जिहड़ी घटना सी उहनां दे वास्ते बहुत ही ज़्यादा वो एक इहो जी चीज़ सी कि जिहनूं वो एक्सप्लेन नहीं कर सकते सी। मान लो वह चीज़ एक दो घंटे के हो गई होएगी या दो तीन घंटे के जिमें सर्जिकल स्ट्राइक करके आ गए से ठीक है वह उत्थे गल खत्म हो गई। जो फिल्म बनी है उसनों की किया बड़े ही नाटकी अंदाज पेश किया बड़ी चीज़ा उस ऐड करके सू दिखाया गया। सो चीज़ सू देखने वधिया लगी। अगर असी सिंपल वो चीज़ वेखते ना तो असी उस समय जो फीलिंग महसूस करते पे से डर ज़्यादातर असी उस चीज़ में कित हमला ना हो जाए कित स्थिति ना बिगड़ जाए तो अटैक ना हो जाए साढ़े ती वो चीज़ वक्री है। जो असं उसनों एज अ फिल्म के देखने सूँ आनंद प्राप्त हो रहा है एक्साइटमेंट होंगी है। सो वह कहते हैं कि प्रतख दर्शन तो जेकर सूँ उतों कलेष मिलता है तो वह चीज़ा असी जेकर इन बिन उतारे असी एज अ देखते हाँ तो उस चीज़ में वेख के सूँ की मिलती है खुशी मिलती है। सो यही तो हूँ काव्य का प्रयोजन।
आनंद देना। सो ये दोवें प्रयोजन ज्ञान कमाना ते आनंद मानना सधारण तौर ते अलग अलग होंदे हुए भी एक रूप होंदे हैं, क्योंकि सिक्ख्या या ज्ञान प्राप्ति उड़क मंजिल ना होके आनंद का साधन ही होंदा है। ज्ञान प्राप्ति जेकर हुण इत्थे असीं दस्या कि टीचर पढ़ा रहे तुहानूं आनंद आ रहा, ज्ञान मिलता पाया, तो ज्ञान कई बार इन्ना वधिया लगता है कि उस तो सानूं आनंद प्राप्त शुरू हो जाता है। जदों ज़्यादा तुसीं डीपली कोई इंट्रस्टिंग चीज़ पढ़न लग पैंदे हो, एक बन्ने तुहानूं ज्ञान प्राप्त मिल ज्ञान मिलता, दूसरी जगह तुहानूं की गई है आनंद की प्राप्ति हो जाती है। यही कारण है कि ज्ञान की प्राप्ति नाल अत्यंत प्रबल आनंद भी प्राप्त होंदा है, केवल दार्शनिक नूं नहीं सगों सधारण व्यक्ति नूं भी। सो यह हैगा सी काव्य का प्रयोजन सिक्ख्या ते आनंद की प्राप्ति। काव्य का सत्त हुण, अस्तु तो पहला प्लेटो ने काव्य नूं सत्त घोषित करके इसका की किया सी, निषेध किया सी। प्लेटो अनुसार काव्य अनुकरण दा अनुकरण होने करके सत्त तो की गवा तीसरे स्थान पर चला जाता है। अस्तु ने काव्य सत्त ते वस्तु सत्त विचले अंतर नूं स्पष्ट करदिया सिद्ध कर दिता है कि कवि द्वारा पेश किया गया सच इतिहासिक सच नालों वधेरे महत्वपूर्ण हुंदा है। उस अनुसार इतिहासकार ते कवि विच फर्क यह हुंदा है कि एक तां उसका वर्णन करदा जो वापर चुका है, तो दूसरा उसका जो वापर सकता है। ज़्यादातर इतिहासकार जिहड़े ने उन्होंने बैटर उन्हें दस्या है, क्योंकि उन्हों का सच ज़्यादा हुंदा वा, ज़्यादा पावरफुल हुंदा है, क्योंकि उन्होंने की गए एक तो जो हो चुका है वह दसना है, तो जो हो सकता है वह भी दसते हैं। इस करके कविता विच दर्शन तत्व जिहड़ा वधेरे हुंदा है, उसका स्वरूप इतिहास तो उचेरा है, क्योंकि काव्य विच सर्व सांझे का प्रगटावा हुंदा है, तो इतिहास के ज़्यादातर विशेषता हुण ऐ वाली चीज़ा है ना, काव्य विच किसका प्रगटावा हुंदा है सर्व सांझे का, सर्वव्यापी का, तो इतिहास के विच किसका हुंदा है विशेषता। सर्व सांझे तो मेरा मतलब आएगा विशेष प्रकार का, कोई व्यक्ति संभावी या अवस्था के नियम अनुसार किसी मौके उत्ते किस तरह गलबात या विहार करेगा। विशेष नाम रूप वाले व्यक्तियों के माध्यम वाई सर्व सांझे की सिद्धि दी सिद्धि काव्य का की गवा लक्ष्य आएगा, कि अगर काव्य के बारे देखो तो उसनों असी एज अ सर्व सांझे डेडिकेट किया होंगे, ठीक है, एक व्यक्ति के उत्ते गल नहीं आती, सर्व सांझे के उत्ते गल आती है। अगर इतिहास के विच देखिए तो एक व्यक्ति के थ्रू असी सारी चीज़ा समझने की कोशिश करते हैं, ये चीज़ इस उन्होंने सर्व सांझे तो उसके बारे दसिया है। हूँ देखो उन्होंने हुण कुछ सिट्टे ते तर्क उन्होंने दसे हुए ने, सत्त दो प्रकार के हैं, एक हुंदा है व्यापक सर्व सांझा ते दूसरा हुंदा है सीमित ते विशेष। सत्त साढ़े को दो प्रकार के, एक व्यापक ते सर्व सांझा, दूसरा सीमित ते विशेष। जो वापर चुका है देश काल की सीमा विच बज चुका होने करके सीमित ते विशेष बन जाता है, जो हो चुका है इतिहास बन चुका है, उसनों आधुनिक शब्दावली दे विच असीं की कहने हाँ तथ्य कहने हाँ। इसके विपरीत जो संभावित है मानव विज्ञान के विधान विच जिसकी संभावना रहती है, मतलब जो हो सकता है, उसनों देश काल की सीमा विच ना बजा होने करके व्यापक ते सर्व सांझा कह सकते हैं। जिवें होना कि एक चीज़ असं बदल नहीं सकते, वह हो चुकी है, इतिहास हो गया। सैकेंड जी हैगी है जिसनों साढ़े कह सकते हैं कि वापर सकता है, कई बार असं उस चीज़ को कंट्रोल भी कर सकते हैं। सो यह की गया वो साढ़े को आइंदा गवा व्यापक ते सर्व सांझा। मानव जीवन दे विधान दे घेरे विच मानवी सुभा दा सहज धरन ते प्रकृति दे कारज आउंदे हन। अरस्तू जीवन दी एकता विच विश्वास रखता है, इसलिए वह कहना चाहता है कि पासे मानव चेतना ते दूसरे पासे प्रकृति दी किरिया प्रक्रिया कुछ विशेष नियमों के अधीन चलते हैं, इसनों असं समुचे रूप में मानव जीवन का विधान कह सकते हैं। इत्थे गल कीती गई हैगी है उन्होंने मनुख की चेतना ते दूसरे पासे किरिया प्रकृति दी, जड़ी किरिया प्रक्रिया चलती रहती, प्रकृति जड़ी आंदा वा नैचुरल साढ़े आंदा हैगा वा इनवायरमेंट, उसकी किरिया प्रक्रिया बारे गल की है। सो कहिंदे कि मानव जीवन का विधान इसनों असं कह सकते हैं, इसनों समुचे नूं सर्व संसारी सत्त इसे मानव विधान के सहज अनुभूति का ही की आंदा है, कई प्रकार का नाम आंदा है। काव्य का सत्त अमूरत विचार या धारणा रूप नहीं है, कविता का जिहड़ा सत्त है वह अमूरत नहीं हैगा, सगों मूरत ते प्रगट हुंदा है, जो काव्य विशेष नाम रूप वाले व्यक्ति के माध्यम राही ही सर्व सांझे की सिद्धि करता है। मतलब एक हुण कविता रच रहा हुंदा है, एक कवि डेडिकेट उन्हें किया हुंदा है सर्व सांझे नूं, उही आंदा है कि विशेष नाम वाले व्यक्तियों के माध्यम राही ही सर्व सांझे की सिद्धि करता है। मतलब एक अगर नाम चाहे जगतार होवे, मिशा होवे, कोई भी होवे, सर्व सांझे की उन्होंने सिद्धि की है।
ਉਹਨਾਂ ਨੇ ਡੈਡੀਕੇਟ ਕੀਤਾ ਸਰਬ ਸਾਂਝੇ, ਜਾਂ ਫਿਰ ਕਹਿ ਸਕਦੇ ਹੋ ਕਿ ਸਰਬ ਸਾਂਝੇ ਦੇ ਥਰੂ ਉਹ ਦੱਸਦੇ ਪਏ ਨੇ ਕਿ ਗੱਲ ਤਾਂ ਇੱਕ ਵਿਅਕਤੀ ਦੀ ਹੀ ਹੈ। ਜਦੋਂ ਅਸੀਂ ਪੜਾਂਗੇ ਹਰ ਇੱਕ ਨੂੰ ਲੱਗੇਗਾ ਮੇਰੇ ਨਾਲ ਹੋ ਰਿਹਾ, ਮੇਰੀ ਹੈਗੀ ਹੈ ਜੀਵਨ ਸਟੋਰੀ। ਸੋ ਅਸੀਂ ਸਰਬ ਸਾਂਝੇ ਦੇ ਉੱਤੇ ਹੀ ਆ ਜਾਣੇ ਹਾਂ। ਕਾਵਿ ਦਾ ਇਹ ਸਰਬ ਸਾਂਝਾ ਤੱਤ ਬੁਨਿਆਦੀ ਤੌਰ ਤੇ ਕੀ ਆਨਾ ਮਾਨਵ ਸੱਤ ਹੈਗਾ, ਠੀਕ ਹੈ। ਸੋ ਅਗਰ ਕਿਸੇ ਕਵਿਤਾ ਦੇ ਵਿੱਚ ਕੋਈ ਵੀ ਇਹੋ ਜਿਹਾ ਸੱਤ ਪ੍ਰਗਟ ਕੀਤਾ ਹੁੰਦਾ, ਜਦੋਂ ਅਸੀਂ ਉਸਨੂੰ ਪੜ੍ਹਦੇ ਹਾਂ ਤਾਂ ਸਾਨੂੰ ਇਹ ਲੱਗਦਾ ਸਾਡੇ ਨਾਲ ਬੀਤਾ, ਸਾਡੇ ਵਾਂਗ ਕਈ ਹੋਰ ਜਾਣੇ ਹੋਣਗੇ। ਸੋ ਇਹ ਸਾਡਾ ਮਾਨਵ ਸੱਤ ਹੋ ਜਾਂਦਾ ਸਾਰੇ ਵਿਅਕਤੀਆਂ ਦਾ। ਸਰਬ ਸਾਂਝਾ ਸੱਤ ਵਸਤੂ ਸੱਤ ਦੇ ਨਾਲੋਂ ਜ਼ਿਆਦਾ ਕੀ ਹੁੰਦਾ ਵਾ, ਇੱਕ ਮਹੱਤਤਾ ਵਾਲਾ ਹੁੰਦਾ ਹੈ। ਇਸ ਤਰ੍ਹਾਂ ਕਾਵਿ ਸੱਤ ਵੀ ਵਸਤੂ ਸੱਚ ਦੇ ਨਾਲੋਂ ਕੀ ਹੁੰਦਾ ਵਾ, ਇੱਕ ਪ੍ਰਕਾਰ ਦੇ ਨਾਲ ਉਚੇਰਾ ਹੁੰਦਾ ਹੈ। ਹੁਣ ਸਾਡੇ ਕੋਲ ਤ੍ਰਾਸਦੀ ਸੰਕਲਪ ਆ ਗਿਆ, ਥੋੜ੍ਹਾ ਜਿਹਾ ਇਹਦੇ ਬਾਰੇ ਵੀ ਪੜ੍ਹ ਲੈਂਦੇ ਹਾਂ। ਅਰਸਤੂ ਦੇ ਨਾਟਕ ਨੇ ਦੋ ਭੇਦ ਗਣਵਾਏ ਗਏ ਨੇ ਸਾਡੇ ਕੋਲ, ਤ੍ਰਾਸਦੀ ਤੇ ਕਾਮ ਦੀ। ਤ੍ਰਾਸਦੀ ਨਾਲ ਨਿਸ਼ਾਨਾ ਕੀ ਹੁੰਦਾ, ਤ੍ਰਾਸ ਤੇ ਕਰੁਣਾ, ਯਾਨੀ ਕਿ ਫੀਅਰ ਐਂਡ ਪਿਟੀ, ਡਰ, ਫੀਅਰ, ਪਿਟੀ, ਕਰੁਣਾ ਨੂੰ ਜਾਗ੍ਰਿਤ ਕਰਨਾ, ਅਤੇ ਕਾਮ ਦੀ ਨਾਲ ਨਿਸ਼ਾਨਾ ਕੀ ਹੁੰਦਾ, ਹਰਸ ਤੇ ਹਾਸੇ ਨੂੰ, ਹਰਕ ਤੇ ਹਾਸੇ ਨੂੰ। ਕਾਮਦੀ ਦਾ ਨਿਸ਼ਾਨਾ ਹੁੰਦਾ ਯਥਾਰਥ ਨਾਲੋਂ ਮਨੁੱਖ ਦਾ ਸੰਧੇਰਾ ਚਿਤਰਨ, ਤੇ ਤ੍ਰਾਸਦੀ ਦਾ ਨਿਸ਼ਾਨਾ ਹੁੰਦਾ ਹੈ ਚੰਗੇਰਾ ਚਿਤਰਨ। ਤ੍ਰਾਸਦੀ ਦਾ ਵਿਸ਼ੇ ਵਸਤੂ ਤੇ ਉਸਦੇ ਪਾਤਰ ਜ਼ਿਆਦਾਤਰ ਕੀ ਹੁੰਦੇ ਨੇ, ਗੰਭੀਰ ਹੁੰਦੇ ਨੇ। ਕਾਮਦੀ ਦੇ ਪਾਤਰ ਜ਼ਿਆਦਾਤਰ ਕੀ ਹੁੰਦੇ ਨੇ, ਨੀਵੇਂ ਤੇ ਘਟੀਆਂ ਹੁੰਦੇ ਨੇ। ਅਲਬਰਟ ਕੁੱਕ ਨੇ ਆਪਣੀ ਪੁਸਤਕ ਦਾ ਡਾਰਕ ਵੋਗੇ ਐਂਡ ਦਾ ਗੋਲਡਨ ਮੀਨ ਅ ਫਿਲਾਸਫੀ ਆਫ ਕਾਮੇਡੀ ਵਿੱਚ ਅਰਸਤੂ ਦੀ ਉਕਤ ਵਰਗ ਵਰਣ ਨੂੰ ਨਿਮਨਲਿਖਤ ਢੰਗ ਦੇ ਅਨੁਸਾਰ ਪੇਸ਼ ਕੀਤਾ ਹੈ। ਹੁਣ ਦੇਖੋ ਕੀ ਆਇਆ ਇਸ ਦੇ ਵਿੱਚ। ਤ੍ਰਾਸਦੀ ਦੇ ਵਿੱਚ ਸਾਡੇ ਕੋਲ ਅਸਚਰਜ ਆਇਆ ਹੈਗਾ, ਕਾਮਦੀ ਦੇ ਵਿੱਚ ਸੰਭਵ ਹੁੰਦਾ ਹੈ, ਮਤਲਬ ਇਹ ਚੀਜ਼ ਸੰਭਵ ਹੁੰਦੀ ਹੀ ਹੁੰਦੀ ਹੈ। ਕਲਪਨਾ ਆਉਂਦੀ ਹੈ ਵਿੱਚ ਤਰਕ ਹੁੰਦੇ ਨੇ, ਨੈਤਿਕਤਾ ਆਉਂਦੀ ਹੈ ਵਿਵਹਾਰ ਆ ਗਿਆ, ਵਿਅਕਤੀ ਆ ਗਿਆ ਇਹਦੇ ਵਿੱਚ, ਸਮਾਜ ਆ ਜਾਂਦਾ, ਅੱਤ ਆ ਜਾਂਦਾ ਇਸ ਦੇ ਵਿੱਚ, ਔਸਤ ਆ ਜਾਂਦਾ, ਪ੍ਰਤੀਕ, ਸੰਕਲਪ, ਮ੍ਰਿਤੂ, ਰਾਜਨੀਤੀ, ਲਿੰਗਤਾ, ਨੇਕੀ ਤੇ ਬਦੀ, ਢਲ ਜਾਣਾ ਜਾਂ ਛੱਡ ਜਾਣਾ, ਸੁੰਦਰ ਅਭਿਨੇਤਾ, ਕਰੂਪ ਅਭਿਨੇਤਾ, ਅਸਫਲਤਾ ਇਸ ਦੇ ਵਿੱਚ, ਸਫਲਤਾ, ਮਨ ਬਚਨੀ ਇੱਕ ਪਾਸੇ, ਮਹਾਮਾਨਵ, ਲਘੂ ਮਾਨਵ ਜਾਂ ਪਸ਼ੂ, ਸਾਮੰਤ, ਪੂੰਜੀਪਤੀ, ਤੇ ਦੁਬਿਧਾ ਜਾਂ ਵਿਰੋਧਾਭਾਸ, ਨਿਖੇੜ ਜਾਂ ਅੰਤਰ। ਸੋ ਇਹਨਾਂ ਦੇ ਵਿੱਚ ਡਿਫਰੈਂਸ ਦੱਸੇ ਹੋਏ ਨੇ ਇਹ ਤ੍ਰਾਸਦੀ ਤੇ ਕਾਮਦੀ ਦੇ। ਅੱਗੇ ਆਇਆ ਅਰਸਤੂ ਅਨੁਸਾਰ ਤ੍ਰਾਸਦੀ ਕਿਸੇ ਗੰਭੀਰ ਮੁਕੰਮਲ ਜਾਂ ਨਿਸ਼ਚਿਤ ਆਕਾਰ ਵਾਲੇ ਕਾਰਯ ਰੂਪ ਦੀ ਅਨੁਕ੍ਰਿਤੀ ਦਾ ਨਾਮ ਹੈ, ਜਿਸ ਦਾ ਮਾਧਿਅਮ ਨਾਟਕ ਦੇ ਭਿੰਨ ਭਿੰਨ ਹਿੱਸਿਆਂ ਵਿੱਚ ਭਿੰਨ ਭਿੰਨ ਰੂਪਾਂ ਨਾਲ ਵਰਤੀ ਗਈ ਸਭ ਪ੍ਰਕਾਰ ਦੇ ਕਲਾਤਮਕ ਗਹਿਣਿਆਂ ਨਾਲ ਅਲੰਕ੍ਰਿਤ ਭਾਸ਼ਾ ਹੁੰਦੀ ਹੈ, ਜਿਸ ਵਿੱਚ ਕਰੁਣਾ ਤੇ ਤ੍ਰਾਸ ਰਾਹੀਂ ਮਨੋਵਿਕਾਰਾਂ ਦਾ ਵਿਰੇਚਨ ਕੀਤਾ ਜਾਂਦਾ। ਵਿਚੇਚਨ ਆ ਜਾਂਦਾ ਹੈਗਾ ਵਾ ਇਸ ਦੇ ਵਿੱਚ, ਮਤਲਬ ਬਾਹਰ ਕੱਢਿਆ ਜਾਣਾ ਕਿਸੇ ਚੀਜ਼ ਨੂੰ। ਹੁਣ ਤੁਸੀਂ ਕੀ ਕਰਦੇ ਹੋ ਕਿ ਤੁਹਾਡੇ ਲਾਈਫ ਦੇ ਵਿੱਚ ਇਹੋ ਜਿਹੀਆਂ ਕਈ ਘਟਨਾਵਾਂ ਹੁੰਦੀਆਂ, ਤੁਸੀਂ ਉਸਨੂੰ ਬੜੇ ਅੰਦਰ ਦਬਾ ਕੇ ਰੱਖ ਲੈਂਦੇ ਹੋ। ਜਦੋਂ ਤੁਸੀਂ ਕਿਸੇ ਇਹੋ ਜਿਹੀ ਚੀਜ਼ ਨੂੰ ਦੇਖਦੇ ਹੋ ਕਿ ਤੁਹਾਡੇ ਨਾਲ ਰਿਲੇਟ ਕਰਦੇ ਹੋ, ਉਹ ਤੁਹਾਡੇ ਦੁੱਖ ਬਾਹਰ ਆ ਜਾਂਦੇ ਆ, ਤੇ ਉਹ ਫੀਲਿੰਗਸ ਬਾਹਰ ਆ ਜਾਂਦੀਆਂ ਨੇ, ਰੋਣ ਲੱਗ ਪੈਂਦੇ ਹੋ, ਫੀਲਿੰਗਸ ਜ਼ਾਹਿਰ ਕਰਨੀਆਂ ਸ਼ੁਰੂ ਕਰ ਦਿੰਦੇ ਹੋ, ਤਾਂ ਉਹ ਤੁਹਾਡੇ ਕੀ ਹੁੰਦੇ, ਤ੍ਰਾਸਦੀ ਨੂੰ ਤੁਸੀਂ ਜੀ ਰਹੇ ਹੋ। ਤੇ ਪਲੈਟੋ ਜਿਹੜੇ ਸੀ ਉਹ ਇਸ ਚੀਜ਼ ਨੂੰ ਅੱਛਾ ਨਹੀਂ ਮੰਨਦੇ ਸੀ, ਤੇ ਅਰਸਤੂ ਇਸ ਚੀਜ਼ ਨੂੰ ਅੱਛੇ ਮੰਨ ਕੇ ਤੁਰਦੇ ਨੇ, ਕਿਉਂਕਿ ਉਹਨਾਂ ਦਾ ਇਹ ਗਵਾ ਕਿ ਇਨਸਾਨ ਜਿਵੇਂ ਜ਼ਿਆਦਾਤਰ ਕਹਿ ਸਕਦੇ ਹੋ ਸਟਰੋਂਗ ਬਣੇਗਾ ਇਸ ਦੇ ਨਾਲ, ਤੇ ਉਹ ਇਹ ਕਹਿੰਦੇ ਸੀ ਇਸ ਦੇ ਨਾਲ ਕਿ ਵਿਅਕਤੀ ਕਮਜ਼ੋਰ ਹੁੰਦਾ ਹੈ, ਇਹ ਨਹੀਂ ਹੁੰਦਾ ਇਹਦੇ ਵਿੱਚ। ਸੋ ਜ਼ਿਆਦਾਤਰ ਇਸ ਦੇ ਵਿੱਚ ਅਸੀਂ ਕਰੁਣਾ ਤੇ ਭੈ, ਇਹ ਜ਼ਿਆਦਾਤਰ ਇਸ ਦੇ ਵਿੱਚ ਐਜ਼ ਅ ਚੀਜ਼ਾਂ ਦੇ ਜਿਸ ਨੂੰ ਅਸੀਂ ਬਾਹਰ ਕੱਢਦੇ ਹਾਂ। ਤ੍ਰਾਸਦੀ ਕਾਰਜ ਦੀ ਅਨੁਕ੍ਰਿਤੀ ਦਾ ਨਾਮ ਹੈ, ਕਾਰਜ ਜਿਹੜਾ ਹੁੰਦਾ ਹੈ ਸਟੇਜ ਤੇ ਹੋ ਰਿਹਾ ਹੈ, ਉਸ ਤੋਂ ਦੇਖਦੇ ਅਨੁਕ੍ਰਿਤੀ ਹੋ ਰਹੀ ਹੈ, ਮਤਲਬ ਖੇਡਿਆ ਜਾ ਰਿਹਾ ਕੋਈ ਚੀਜ਼ ਉੱਥੇ ਉਸ ਨੂੰ, ਜਾਂ ਫਿਰ ਫਿਲਮ ਦੇਖ ਰਹੇ ਹੋ, ਉਸ ਚੀਜ਼ ਦਾ ਨਾਮ ਹੈ। ਇਹ ਕਾਰਜ ਕੀ ਹੁੰਦਾ, ਗੰਭੀਰ ਤੇ ਮੁਕੰਮਲ ਹੁੰਦਾ ਹੈ, ਨਿਸ਼ਚਿਤ ਇਸਦਾ ਆਕਾਰ ਹੁੰਦਾ ਹੈ। ਕਾਰਜ ਦਾ ਬਿਰਤਾਂਤ ਨਹੀਂ ਹੁੰਦਾ, ਸਗੋਂ ਪ੍ਰਦਰਸ਼ਨ ਹੁੰਦਾ। ਆ ਗਈ ਨਾ ਗੱਲ ਪ੍ਰਦਰਸ਼ਨ ਦੇ, ਜਦੋਂ ਪ੍ਰਦਰਸ਼ਨ ਆ ਜਾਂਦਾ ਫਿਰ ਨਾਟਕ ਨੂੰ ਤੁਸੀਂ ਮੈਂਸ਼ਨ ਕਰ ਲਓ ਜ਼ਿਆਦਾਤਰ। ਇਸ ਤੋਂ ਇਲਾਵਾ ਭਾਸ਼ਾ ਛੰਦ ਲੈ ਗੀਤ ਆਦਿ ਦੇ ਨਾਲ ਸੱਜੀ ਹੁੰਦੀ ਹੈ। ਤ੍ਰਾਸ ਤੇ ਕਰੁਣਾ ਰਾਹੀਂ ਮਨੋਵਿਕਾਰਾਂ ਦਾ ਵਿਵੇਚਨ ਤ੍ਰਾਸਦੀ ਦਾ ਇੱਕ ਉਦੇਸ਼ ਹੁੰਦਾ ਹੈ। ਅਰਸਤੂ ਅਨੁਸਾਰ ਹਰ ਇੱਕ ਤ੍ਰਾਸਦੀ ਦੇ 6 ਲਾਜ਼ਮੀ ਅੰਗ ਹੁੰਦੇ ਨੇ ਜੋ ਉਸਦੇ ਸੋਹਜ ਦਾ ਨਿਰਣਾ ਕਰਦੇ ਹਨ, ਕਥਾਨਕ, ਚਰਿੱਤਰ ਚਿਤਰਨ, ਪਦ ਰਚਨਾ, ਵਿਚਾਰ ਤੱਤ, ਦ੍ਰਿਸ਼ ਵਿਧਾਨ, ਗੀਤ। ਇਹਨਾਂ ਵਿੱਚ ਕਥਾਨਕ, ਚਰਿੱਤਰ ਚਿਤਰਨ ਤੇ ਵਿਚਾਰ ਤੱਤ ਅਨੁਕਰਨ ਦੇ ਕੀ ਆਉਂਦੇ ਨੇ, ਵਿਸ਼ੇ, ਇਹ ਯਾਦ ਰੱਖਣਾ। ਦ੍ਰਿਸ਼ ਵਿਧਾਨ ਮਾਧਿਅਮ ਹੁੰਦਾ ਹੈ, ਜੋ ਦਿਖਦਾ ਪਿਆ, ਦ੍ਰਿਸ਼ ਚੱਲਦਾ ਪਿਆ ਹੈ। ਪਦ ਰਚਨਾ ਤੇ ਗੀਤ, ਇਸ ਦੀਆਂ ਵਿਧੀਆਂ ਆ ਜਾਂਦੀਆਂ। ਇਸ ਦੇ ਵਿੱਚ ਸਾਡੇ ਕੋਲ 3 ਚੀਜ਼ਾਂ ਆ ਗਈਆਂ, ਵਿਸ਼ੇ, ਮਾਧਿਅਮ ਤੇ ਵਿਧੀਆਂ। ਕਥਾ ਵਸਤੂ ਦੇ ਬਾਰੇ ਹੁਣ ਗੱਲ ਕੀਤੀ ਹੈ ਅਰਸਤੂ। ਕਥਾ ਵਸਤੂ ਨੂੰ ਤ੍ਰਾਸਦੀ ਦਾ ਸਭ ਤੋਂ ਮਹੱਤਵਪੂਰਨ ਅੰਗ ਮੰਨਦਾ, ਉਸਦੇ ਅਨੁਸਾਰ ਤ੍ਰਾਸਦੀ ਦੀ ਆਤਮਾ ਹੁੰਦੀ ਹੈ।
ਰਾਸਤੇ ਵਿਅਕਤੀ ਦੀ ਨਹੀਂ ਸਗੋਂ ਕਾਰੇ ਤੇ ਜੀਵਨ ਦੀ ਅਨੁਕ੍ਰਿਤੀ ਹੈ। ਮਤਲਬ ਇਸ ਦੇ ਵਿੱਚ ਕਿਸੇ ਦੇ ਜੀਵਨ ਨੂੰ ਪੇਸ਼ ਕੀਤਾ ਜਾ ਰਿਹਾ ਹੁੰਦਾ, ਕਾਰਜ ਹੋ ਰਿਹਾ ਹੁੰਦਾ ਹੈ। ਜੀਵਨ ਕਾਰਜ ਦਾ ਨਾਮ ਹੈ, ਇਸ ਲਈ ਜੀਵਨ ਦੀ ਅਨੁਕ੍ਰਿਤੀ ਵਿੱਚ ਕਾਰਜ ਦੀ ਪ੍ਰਮੁੱਖਤਾ ਹੋਣੀ ਚਾਹੀਦੀ। ਕਾਰਜ ਕਹਿ ਲਓ ਕਿ ਸਾਡੀ ਲਾਈਫ ਚੱਲਦੀ ਆ ਰਹੀ ਹੈ, ਕਾਰਜ ਹੀ ਹੋ ਰਿਹਾ ਹੈ। ਇਹ ਕਾਰਜ ਜਿਹੜਾ ਹੈਗਾ ਵਾ ਇਹੋ ਹੀ ਦਿਖਾਇਆ ਜਾਂਦਾ ਹੈ। ਚਰਿੱਤਰ ਕਾਰਜ ਦੇ ਨਾਲ ਨਾਲ ਆਪਣੇ ਆਪ ਹੀ ਆ ਜਾਂਦੇ ਨੇ। ਪਾਤਰ ਕਾਰਜ ਦੇ ਨਾਲ ਨਾਲ ਆਪਣੇ ਆਪ ਆਏ। ਚਰਿੱਤਰ ਪ੍ਰਗਟਾਓ ਭਾਸ਼ਣ, ਵਿਚਾਰ ਜਾਂ ਪਦਾਵਲੀ ਉਹੋ ਜਿਹਾ ਕਰੁਣਾ ਪ੍ਰਭਾਵ ਉਤਪੰਨ ਨਹੀਂ ਕਰ ਸਕਦੇ ਜਿਹੋ ਜਿਹਾ ਕਥਾਨਕ ਤੇ ਘਟਨਾਵਾਂ ਦੀ ਕਲਾਤਮਕ ਜੜਤ ਨਾਲ ਉਤਪੰਨ ਹੁੰਦਾ। ਜਦੋਂ ਇੱਕ ਕਥਾਨਕ ਚੱਲਦਾ, ਘਟਨਾਵਾਂ ਵਿੱਚ ਆਉਂਦੀਆਂ ਨੇ ਸਟੈਪ ਬਾਏ ਸਟੈਪ ਕਿ ਇਸ ਤੋਂ ਬਾਅਦ ਇਹ ਹੋਣਾ, ਇਸ ਤੋਂ ਬਾਅਦ ਇਹ ਹੋਣਾ, ਇਸ ਤੋਂ ਬਾਅਦ ਇਹ ਹੋਣਾ, ਤਾਂ ਉਹ ਜਿਹੜੀ ਚੀਜ਼ ਹੁੰਦੀ ਹੈ ਜੋ ਅਸੀਂ ਦੇਖਦੇ ਪਏ ਉਹ ਜ਼ਿਆਦਾਤਰ ਕੀ ਹੁੰਦੀ ਹੈ, ਇੱਕ ਵਧੀਆ ਰਚਨਾ ਜਿਹੜੀ ਸਾਡੇ ਕੋਲ ਬਣ ਕੇ ਉੱਭਰ ਕੇ ਸਾਹਮਣੇ ਆਉਂਦੀ ਹੈ। ਨਵੇਂ ਕਲਾਕਾਰ ਭਾਸ਼ਾ ਦੀ ਸੁਧਾਈ ਤੇ ਚਰਿੱਤਰ ਚਿਤਰਨ ਵਿੱਚ ਛੇਤੀ ਹੀ ਪ੍ਰਸਿੱਧੀ ਸਿੱਧੀ ਪ੍ਰਾਪਤ ਕਰ ਲੈਂਦੇ ਹਨ, ਪਰੰਤੂ ਕਥਾਨਕ ਦੀ ਸਫਲ ਉਸਾਰੀ ਵਾਸਤੇ ਉਹਨਾਂ ਨੂੰ ਕਾਫੀ ਵਕਤ ਲੱਗਦਾ। ਜਿਵੇਂ ਹੁਣ ਕਹਿੰਦੇ ਨਾ ਕਿ ਰਿਹਰਸਲਾਂ ਹੁੰਦੀਆਂ ਨੇ, ਕਈ ਚੀਜ਼ਾਂ ਤਾਂ ਜਿਨ੍ਹਾਂ ਨੂੰ ਆਉਂਦੀਆਂ ਨੇ ਉਹ ਨੈਚੁਰਲ ਉਹ ਸਿੱਖ ਲੈਂਦੇ ਨੇ, ਬਟ ਕਈ ਚੀਜ਼ਾਂ ਦੇ ਵਿੱਚ ਉਹਨਾਂ ਨੂੰ ਕਾਫੀ ਟਾਈਮ ਲੱਗ ਜਾਂਦਾ ਹੈ। ਸੋ ਇਹ ਉਹਨਾਂ ਨੇ ਕੀ ਦੱਸੇ ਸੀ, ਕਥਾ ਵਸਤੂ ਜੋ ਕਿ ਇੰਪੋਰਟੈਂਟ ਉਹਨਾਂ ਨੇ ਦੱਸਿਆ ਕੀ ਹੁੰਦਾ ਇਹ ਵੀ ਦੱਸਿਆ ਹੈ। ਤਿੰਨ ਪ੍ਰਕਾਰ ਦੇ ਕਥਾਨਕਾਂ ਵੱਲ ਸੰਕੇਤ ਕੀਤਾ, ਦੰਤ ਕਥਾ ਮੂਲਕ, ਕਲਪਨਾ ਮੂਲਕ ਤੇ ਇਤਿਹਾਸ ਮੂਲਕ। ਦੰਤ ਮੂਲਕ ਕਥਾਨਕ ਨੂੰ ਸਭ ਤੋਂ ਸ੍ਰੇਸ਼ਟ ਮੰਨਦੇ ਨੇ, ਇਸ ਤੋਂ ਕਾਰਨ ਹੈ ਕਿ ਦੰਤ ਕਥਾ ਵਿੱਚ ਸੱਚ ਤੇ ਕਲਪਨਾ ਦੋਹਾਂ ਦਾ ਸੁਮੇਲ ਹੁੰਦਾ ਹੈ। ਬਾਕੀ ਦੋਵੇਂ ਵੀ ਭਾਵੇਂ ਤਿਆਗਣਯੋਗ ਨਹੀਂ ਆ, ਪਰ ਇੰਨੇ ਜ਼ਿਆਦਾ ਵੀ ਉਹ ਕੀ ਗਏ ਭਰੇ ਪੂਰੇ ਨਹੀਂ ਹੈ। ਹੁਣ ਉਹਨਾਂ ਨੇ ਕੀ ਦੱਸਿਆ ਹੈਗਾ ਵਾ ਕਿ ਕਥਾਨਕ ਦਾ ਵਿਸਤਾਰ ਦੇ ਬਾਰੇ ਕਿਹਾ ਹੈਗਾ ਵਾ ਕਿ ਇੰਨਾ ਹੋਣਾ ਚਾਹੀਦਾ ਹੈ ਕਿ ਸਮੁੱਚਾ ਰੂਪ ਯਾਦ ਰੱਖਿਆ ਜਾ ਸਕਦੇ। ਜਿਵੇਂ ਮੇਰੇ ਹਿਸਾਬ ਦੇ ਨਾਲ ਅਗਰ ਮੈਂ ਤੁਹਾਨੂੰ ਐਜ਼ ਅ ਇਗਜ਼ਾਮਪਲ ਦੱਸਾਂ ਤਾਂ ਇੱਕ ਸਟੋਰੀ ਜਿਹੜੀ ਹੁੰਦੀ ਹੈ ਇੰਨੀ ਕੁ ਹੋਣੀ ਚਾਹੀਦੀ ਹੈ ਕਿ ਯਾਦ ਰਹੇ, ਨਾ ਇੰਨਾ ਸੂਖਮ ਹੋਣਾ ਚਾਹੀਦਾ ਕਿ ਦਰਸ਼ਕ ਦੇ ਮਨ ਵਿੱਚ ਬਿੰਬ ਹੀ ਨਾ ਬਣਾ ਸਕੇ, ਅਤੇ ਨਾ ਹੀ ਇੰਨਾ ਜ਼ਿਆਦਾ ਵਿਸ਼ਾਲ ਹੋਣਾ ਚਾਹੀਦਾ ਹੈ ਕਿ ਉਹ ਸਮਾਂ ਹੀ ਨਾ ਉਸਨੂੰ ਮਿਲੇ। ਸਮੁੱਚਾ ਰੂਪ ਸਪਸ਼ਟਤਾ ਦੇ ਨਾਲ ਉਜਾਗਰ ਹੋਣਾ ਚਾਹੀਦਾ, ਮਤਲਬ ਸਪਸ਼ਟ ਰੂਪ ਦੇ ਵਿੱਚ ਹਰ ਇੱਕ ਚੀਜ਼ ਤੁਹਾਡੇ ਸਾਹਮਣੇ ਹੋਣੀ ਚਾਹੀਦੀ ਹੈ, ਤੁਹਾਨੂੰ ਸਮਝ ਲੱਗ ਸਕੇ ਕੀ ਹੋ ਰਿਹਾ ਕੀ ਨਹੀਂ। ਉਸ ਵਿੱਚ ਜੀਵਨ ਦੀ ਤਬਦੀਲੀ ਦੀ ਗੁੰਜਾਇਸ਼ ਹੋਣੀ ਚਾਹੀਦੀ ਹੈ, ਅਰਥਾਤ ਇਤਨੀ ਕੁ ਗੁੰਜਾਇਸ਼ ਜ਼ਰੂਰ ਹੋਣੀ ਚਾਹੀਦੀ ਹੈ ਜੀਵਨ ਇੱਕ ਵਾਰ ਪੂਰੀ ਤਰ੍ਹਾਂ ਕੀ ਗਵਾ ਗੇੜਾ ਖਾ ਜਾਵੇ। ਕਿ ਕਿਸੇ ਦੀ ਅਗਰ ਲਾਈਫ ਸਰਕਲ ਦੇ ਉੱਤੇ ਚੱਲਦੀ ਪਈ ਹੈ ਚੀਜ਼, ਅਗਰ ਤੁਸੀਂ ਨਾਟਕ ਦੇ ਬਾਰੇ ਦੇਖਿਆ ਜਾਵੇ ਤਾਂ ਇੰਨਾ ਕੁ ਹੋ ਜਾਣਾ ਚਾਹੀਦਾ ਕਿ ਸਾਨੂੰ ਪੂਰੀ ਤਰੀਕੇ ਦੇ ਨਾਲ ਸਮਝ ਆ ਚੁੱਕੀ ਹੈ ਕਿ ਕੀ ਚੀਜ਼ ਚੱਲਦੀ ਪਈ ਹੈ ਇੱਕ ਲਾਈਫ ਦੇ ਉੱਤੇ ਉਹਨਾਂ ਦੇ ਦੱਸਦੇ ਪਏ ਆ, ਅਤੇ ਸਾਨੂੰ ਉਹਦੇ ਪੂਰੇ ਦਾ ਪੂਰਾ ਲਾਈਫ ਜਿਹੜੀ ਹੈਗੀ ਉਹ ਸਮਝ ਦੇ ਵਿੱਚ ਆ ਜਾਵੇ। ਕਥਾ ਵਸਤੂ ਦੇ ਮੂਲ ਗੁਣ, ਹੁਣ ਦੇਖੋ ਏਕਤਾ ਕਥਾ ਵਸਤੂ ਦਾ ਬੁਨਿਆਦੀ ਗੁਣ ਹੈਗਾ, ਏਕਤਾ ਕਾਰਜ ਦੀ ਜਿਸ ਨੂੰ ਏਕਤਾ ਕਹਿੰਦੇ ਹਨ। ਮਤ ਅਨੁਸਾਰ ਅਜਿਹੇ ਕਾਰਜ ਵਪਾਰ ਨੂੰ ਕਥਾਨਕ ਦਾ ਧੁਰਾ ਜਿਹੜਾ ਬਣਾਉਣਾ ਚਾਹੀਦਾ ਜੋ ਸਹੀ ਅਰਥ ਵਿੱਚ ਇੱਕ ਹੋਵੇ। ਸਾਰੀਆਂ ਘਟਨਾਵਾਂ ਮੂਲ ਕਾਰਜ ਦੇ ਨਾਲ ਜੁੜੀਆਂ ਹੋਣ ਨਾਲ ਆਪਸ ਵਿੱਚ ਹੀ ਲਾਜ਼ਮੀ ਰੂਪ ਜੁੜੀਆਂ ਹੋਣ, ਮਤਲਬ ਜਿਹੜੀਆਂ ਘਟਨਾਵਾਂ ਹੁੰਦੀਆਂ ਨਾ ਇੱਕ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਹੁੰਦੀਆਂ ਨੇ, ਤੇ ਇਹ ਵਾਲੀ ਚੀਜ਼ ਜਿਹੜੀ ਹੈਗੀ ਆ ਕਥਾਨਕ ਦਾ ਮੇਨ ਧੁਰਾ ਹੁੰਦਾ ਹੈ। ਇਹ ਨਹੀਂ ਕਿ ਇੱਕ ਘਟਨਾ ਹੁਣ ਦਿਖਾਤੀ, ਇੱਕ ਘਟਨਾ ਜਿਵੇਂ ਕਹਿ ਸਕਦੇ ਹੋ ਨਾ ਕਿ ਪਹਿਲੋਂ ਸਟਾਰਟਿੰਗ ਤੋਂ ਛੋਟੇ ਹੁੰਦੇ ਤੋਂ ਸਟੋਰੀ ਚੱਲਦੀ ਜਾਵੇ ਅੱਗੇ ਵਧਦੀ ਜਾਵੇ। ਇਹ ਨਹੀਂ ਹੈਗਾ ਪਹਿਲੋਂ ਜਿਵੇਂ ਸਾਊਥ ਦੀਆਂ ਫਿਲਮਾਂ ਵਾਂਗ ਪਹਿਲੋਂ ਸਟੋਰੀ ਵੱਡੇ ਤੋਂ ਸ਼ੁਰੂ ਵਿਖਾ ਦਿੱਤੀ, ਬਾਅਦ ਦੇ ਵਿੱਚ ਫਿਰ ਛੋਟੇ ਤੋਂ ਆ ਗਏ। ਸੋ ਇਹ ਚੀਜ਼ ਨਹੀਂ ਹੋਣੀ ਚਾਹੀਦੀ। ਪੂਰਨਤਾ ਹੋਣੀ ਚਾਹੀਦੀ ਹੈ, ਤ੍ਰਾਸ ਦੀ ਕਾਰਜ ਦੀ ਅਨੁਕ੍ਰਿਤੀ ਹੁੰਦੀ ਹੈ ਜੋ ਸਮੁੱਚਾ ਸੰਪੂਰਨ ਹੋਵੇ, ਪੂਰੇ ਦਾ ਪੂਰਾ ਕਾਰਜ ਦਿਖਾਇਆ ਗਿਆ ਹੋਵੇ, ਨਿਸ਼ਚਿਤ ਵਿਸਤਾਰ ਹੋਵੇ। ਪੂਰਨਤਾ ਉਸਦੇ ਵਿੱਚ ਹੋ ਸਕਦੀ ਹੈ ਜਿਸ ਵਿੱਚ ਵਿਸਤਾਰ ਦੀ ਅਣਹੋਂਦ ਹੋਵੇ। ਪੂਰਨ ਉਹ ਹੈ ਜਿਸ ਵਿੱਚ ਮਾਦ ਆਦਿ ਮਦ ਦੇ ਅੰਤ ਹੋਣ। ਆਦਿ ਉਹ ਹੁੰਦਾ ਹੈ ਜੋ ਕਿਸੇ ਹੇਤੂ ਦਾ ਪ੍ਰਨਾਮ ਨਹੀਂ ਪਰ ਜਿਸਦੇ ਪਿੱਛੋਂ ਸੁਭਾਵਿਕ ਤੌਰ 'ਤੇ ਕੁਝ ਮੌਜੂਦ ਮਤਲਬ ਹੋਵੇ। ਮਤਲਬ ਜਿਹੜੇ ਆਦਿ ਹੋ ਸਕਦਾ ਹੈ ਕਿ ਜਿਹੜੀ ਸਟਾਰਟਿੰਗ ਹੁੰਦੀ ਹੈ ਜਿਸ ਤੋਂ ਪਿੱਛੋਂ ਅੱਗੋਂ ਸਟੋਰੀ ਚੱਲਦੀ ਹੈ। ਕੁਛ ਉਸ ਤੋਂ ਬਾਅਦ ਕਹਿੰਦੇ ਸੁਭਾਵਿਕ ਤੌਰ ਤੇ ਕੁਛ ਮੌਜੂਦ ਜਾਂ ਘਟੀ ਤੋਂ ਹੁੰਦਾ ਹੋਵੇ। ਸਟਾਰਟਿੰਗ ਤੋਂ ਬਾਅਦ ਹੀ ਘਟਨਾ ਸ਼ੁਰੂ ਹੁੰਦਾ ਹੈ, ਅੰਤ ਹੁੰਦੇ ਨੇ ਲਾਜ਼ਮੀ ਤੌਰ ਤੇ ਜਾਂ ਨਿਯਮ ਅਨੁਸਾਰ ਕਿਸੇ ਹੋਰ ਘਟਨਾ ਦਾ ਸਹਿਜ ਪਿਛਲਗ ਹੁੰਦਾ ਹੈ, ਯਾਨੀ ਕਿ ਜਿਸਦੇ ਪਿੱਛੇ ਹੋਰ ਕੁਛ ਪਿਛਲਗ ਨਹੀਂ ਹੁੰਦਾ, ਮਤਲਬ ਜਿਸਦੇ ਪਿੱਛੇ ਕੁਛ ਨਹੀਂ ਵਾਪਰਦਾ ਉੱਥੇ ਹਰ ਇੱਕ ਚੀਜ਼ ਖਤਮ ਹੋ ਜਾਵੇ। ਮੱਧ ਹੁੰਦਾ ਹੈ ਜੋ ਆਪ ਕਿਸੇ ਘਟਨਾ ਘਟਨਾਵਲੀ ਦਾ ਅਨੁਗਮ ਕਰਦਾ ਹੋਵੇ ਅਤੇ ਹੋਰ ਘਟਨਾ ਜਾਂ ਘਟਨਾਵਲੀ ਦਾ ਜਿਸਦਾ ਅਨੁਗਮ ਕਰਦੇ ਹੋ। ਮੱਧ ਹੁੰਦਾ ਹੈ ਕਿ ਜਿੱਥੋਂ ਫਸਟ ਜਿਹੜਾ ਹੈਗਾ ਵਾ ਉਹ ਵਿਚਕਾਰ ਜਿਵੇਂ ਕਹਿੰਦੇ ਨਾ ਇੰਟਰਵਲ ਹੋ ਗਿਆ ਕਿ ਪਹਿਲੀ ਚੀਜ਼ ਜਿੱਥੇ ਖਤਮ ਹੋਵੇ ਤਾਂ ਨਾਲੇ ਫਿਰ ਦੂਸਰੀ ਚੀਜ਼ ਅੱਗੋਂ ਵੀ ਸਟਾਰਟ ਹੋ ਜਾਏ। ਓਕੇ ਸੋ ਅਸੀਂ ਇਸ ਦੇ ਵਿੱਚ ਨਾ ਮੈਨੂੰ ਥੋੜ੍ਹਾ ਜਿਹਾ ਵੇਖ ਲੈਂਦੋ ਕਿੱਥੋਂ ਤੱਕ ਹੈਗਾ ਇਹ ਚੀਜ਼। ਓਕੇ ਸੋ ਅਸੀਂ ਇੱਥੋਂ ਤੱਕ ਹੀ ਪੜ੍ਹਾਂਗੇ, ਠੀਕ ਹੈ, ਬਾਕੀ ਅਸੀਂ ਕੱਲ੍ਹ ਪੜ੍ਹ ਲਾਂਗੇ ਅੱਗੋਂ ਹੋ ਜੇ ਹੋਰ ਵੀ ਹੈਗੇ ਨੇ। ਸੰਭਾਵਿਕਤਾ, ਇਹਦੀ ਕਥਾਨਕ ਵਿੱਚ ਅਜਿਹੇ ਪ੍ਰਸੰਗ ਸ਼ਾਮਿਲ ਹੋ ਜਾਣੇ ਹੋਣੇ ਚਾਹੀਦੇ ਜੋ ਸੰਭਾਵਿਕਤਾ ਅਵਸ਼ਯਤਾ ਦੇ ਨੇਮ ਦੇ ਅਧੀਨ ਹੋਣ। ਮੀਨਸ ਇਸ ਦੇ ਰਾਹੀਂ ਅਰਸਤੂ ਦੇ ਤੱਥਾਂ ਵੱਲ ਸੰਕੇਤ ਕਰਦਾ ਹੈ।
एक तां इह कि घटनावां असंभावित नहीं होनियां चाहीदियां क्योंकि उन्हां नूं मानव मन ग्रहण नहीं करदा। दूसरा है कि केवल वापरे तत् काव्य दे कथाने लई ढुकवे नहीं हुंदे, उह इतिहास लई ही ठीक हुंदे ने। मतलब घटनावां असंभावित जिहड़ियां कह सकदे हो ना वो चीज़ नहीं होनी चाहिए। संभाविकता इस दे विच हर एक होनी चाहिए कि अगर यह हैगी इस तो बाद अपने आप संभावित इस तरीके दे नाल स्टोरी चलती जाए। ते उस तो बाद इहदा सहज विकास हुंदा वा कि अंगा दा सहज विकास जिहड़ा होना चाहिए है। मतलब उलझाओ सुलझाओ स्थिति दा उल्टाओ ते अभिज्ञान आदि दी उत्पत्ति कथानक विच होनी चाहिए है। मतलब उलझाओ मतलब उलझना भी होनियां चाहिदियां ने, फिर तो अगे आके खुलनिया भी चाहिदियां ने। स्थिति जो कि गया पहलो माड़ी आ वो चंगी भी होनी चाहिए, उसका उल्टाओ हो जाना चाहिए है। सो घटनावां एक दूजे का सहज परिणाम होन तां स्रोते या दर्शक उन्होंने ठीक रूप विच ग्रहण कर सकते हैं। मतलब हुण जिवें असीं सीरियल वेखते हाँ ना कि साजिशां कोई रचदा जांदा हैगा वा, फिर बाद विच सानूं पता हुंदा किते ना किते जा के साजिश जिहड़ी खत्म जरूर होनी है ते स्थिति जिहड़ी है जरूर बदलेगी, जो कि एक नायक दे पक्ष च जरूर आएगी। कौतूहल होंदा है कि हर सफल कथानक विच मनुख नूं कौतूहल वृत्ति नूं तृप्त करन दी शक्ति होनी चाहिए। इस वास्ते जरूरी घटनावां साडे सामने अचानक ही पेश हों, मतलब एकदम आ जाण, जो भी उहदे विच दस्या सी ना असंभवता जिहड़ी आउंदी है, परंतु इस दे ना कार्य करन संबंध मौजूद रहना चाहिए है। सो ए वाली चीज़ जिहड़ी हैगी सी ना इन्नी जरूर एक बारी फिर पढ़ना, काफ़ी ईजी वे विच मैं समझाने की कोशिश की है, होप समझ भी लग जाएगी। ए वाले टॉपिक मैं ऑलरेडी सेंड किए हुए हैं, बट ना खुद पढ़ने विच थोड़ी जी प्रॉब्लम होंगी इस करके मैं इतने समझा रही हाँ। सो जरूर इस पढ़ियो, इस तरह अन अकैडमी तो जरूर फॉलो करो क्योंकि रिविजन हो रही है उत्थे नाल दे नाल, MCQs ही पेपर कदों भी हो सकता है तुहाडा। एंड नाल दे नाल एक गल होर, अपनी कम्युनिटी बॉक्स विच मैं नोट्स तुहानू सेंड करदी हाँ, जरूर तुसी उत्थे देखो। अगर कुछ भी पूछना होवे तुसी मैनू पूछ सकते हो कमेंट करके नीचे। ते बाकी अगर तुसी एन अकैडमी ते दूसरी जगह ते मैनू फॉलो करना, डिस्क्रिप्शन बॉक्स विच तुहानू लिंक मिल जाएंगे। बाकी तुसी वीडियोस देखते रहो। थैंक यू।